ਸੋ ਉਹ ਛੋਟਾ ਜਿਹਾ ਬਣਾਇਆ ਸੀਗਾ ਵੀ ਉੱਥੇ ਉਹਨੇ ਆਪਣੀਆਂ ਮੂਰਤੀਆਂ ਰੱਖੀਆਂ ਹੋਈਆਂ ਸੀਗੀਆਂ, ਮੈਂ ਇੱਕ ਆਪਣੀ ਰੱਖੀ ਹੋਈ ਸੀਗੀ ਜਿੱਦਾਂ ਨੇਟਿਵਿਟੀ ਦੀ ਹੈਗੀ ਆ, ਨਾ ਆਪਣੀ ਇੱਕ ਰੱਖੀ ਹੋਈ ਸੀਗੀ. ਸੋ ਆਲ ਇਨ ਵਨ. ਸੋ ਯੂ ਹੈਡ ਆਲ ਦ ਗੋਡਸ ਇਨ ਵਨ ਡਰੋ. ਪਰ ਮੈਂ ਉਦੋਂ ਦਿਲੋਂ ਨਹੀਂ ਕਦੀ, ਪਰ ਜਦੋਂ ਮੁਸੀਬਤ ਆਉਂਦੀ ਹੈਗੀ ਤਾਂ ਫਿਰ ਰੱਬ ਨੂੰ ਹੀ ਬੰਦਾ ਨੱਠਦਾ ਹੈਗਾ, ਉਦੋਂ ਰੱਬ ਲਾਗੇ ਆਉਂਦਾ ਹੈਗਾ, ਨਹੀਂ ਤਾਂ ਉਦੋਂ ਆਪਾਂ ਬਿਜ਼ੀ ਬਹੁਤ ਹੁੰਦੇ ਹੈਗੇ. ਮੈਂ ਆਪਣੀ ਗੱਲ ਕਰ ਲੈਂਦਾ, ਰੱਬ ਨੇ ਆਪੇ ਠੀਕ ਕੀਤਾ, ਮੈਡੀਸਨ ਨੇ ਮੈਨੂੰ ਠੀਕ ਕੀਤਾ, ਤਾਂ ਆਪੇ ਹੁਣ ਮੈਂ ਵਿਦ ਗ੍ਰੇਸ ਆਫ ਗੋਡ ਆਮ ਫਿਟ ਐਂਡ ਹੈਲਥੀ. ਖੁਦਾਵੰਦ ਦੇ ਮੁਬਾਰਕ ਅਜ਼ੀਮ ਜਲਾਲੀ ਨਾਮ ਵਿੱਚ ਸਲਾਮ ਜੈ ਮਸੀਹੀ ਔਰ ਵੈਲਕਮ ਟੂ ਦ ਪ੍ਰੋਗਰਾਮ ਜੀ ਆਇਆਂ ਨੂੰ. ਮੇਰੀ ਉਮੀਦ ਹੈ ਕਿ ਤੁਸੀਂ ਖੁਸ਼ਹਾਲ ਵਿੱਚ ਹਨ. ਮਾਈ ਗੈਸਟ ਵਾਜ ਅ ਕ੍ਰਿਸਚਨ ਬਾਈ ਨੇਮ ਹੂ ਬਿਲੀਵ ਦੈਟ ਕ੍ਰਿਸਚੈਨਿਟੀ ਇਜ਼ ਟਰੂ ਬਟ ਵਾਜ ਨੋਟ ਸੇਵਡ. ਹਾਊ ਡਿਡ ਹਿਜ਼ ਲਾਈਫ ਚੇਂਜ ਐਂਡ ਹਾਊ ਡਿਡ ਹੀ ਫਾਲ ਇਨ ਲਵ ਵਿਦ ਜੀਸਸ? ਵੀ ਸ਼ੈਲ ਫਾਈਂਡ ਆਊਟ. ਅੱਜ ਮੇਰੇ ਮਹਿਮਾਨ ਹੈ ਬੌਬ, ਜਿਨ੍ਹਾਂ ਨੂੰ ਦੇਖ ਕੇ ਔਰ ਤੁਸੀਂ ਸੁਣ ਕੇ ਬੜੇ ਖੁਸ਼ ਹੋਵੋਗੇ. ਜੈ ਮਸੀਹ ਕੀ ਔਰ ਵੈਲਕਮ ਟੂ ਦ ਪ੍ਰੋਗਰਾਮ ਬੌਬ. ਥੈਂਕ ਯੂ ਸੋ ਮਚ. ਥੈਂਕ ਯੂ. ਨੇਮ ਯਾਰ ਬੌਬ. Yeah. Bob the Builder. I've heard that before as well. Building God's Kingdom. Amen. trying. Let's try trying. Bob, tell me, how was your childhood? I'd love to know what was it like? Kitna siga yaar, Handsworth is well known to be a very rough place. Jidda kehnde hunde vi jeen layi. Taan tusi Handsworth vich padesh vi layi. Taan tusi, you were brought up in Handsworth. Tell our viewers, what was it like? Handsworth vich hi main born and bred siga. Hamesha Handsworth vich hi rahi, childhood pura Handsworth vich hi rahi, close to Albert Road. Grove Lane, the goalie. So that's the center. That's a center, epicenter, Hagai Handsworth. So I'm proud to be a Handsworth boy. And it is a rough and tough area. Haga Mania Hoya Hagai Vijidana Githe Handsworth Vijini Jaida Hundani Tothe Pange Pungay Hunde Hagai. But I was blessed. Mahamesha blessed Raya Othe Koshreya. We come from a working class background. Then I gave Halimi Sigi, Kam Karthi Sigi Mirima Pai Both Kam Kita Bari Menet Kiti. ਤਾਂ ਪਰ ਹਮੇਸ਼ਾ ਖੁਸ਼ੀਆਂ ਮਿਲੀਆਂ ਸਾਰਾ ਕੁਛ ਕੁਛ ਵੀ ਜਿੱਦਾਂ ਕਹਿੰਦੇ ਨਾ ਜਦੋਂ ਬਚਪਨਾ ਹੁੰਦਾ ਵੀ ਕ੍ਰਿਸਮਸ ਆਉਂਦਾ ਸੀਗਾ ਪ੍ਰੈਜ਼ੈਂਟ ਕਦੇ ਮੇਰੇ ਮਾਂ ਪਿਓ ਨੇ ਇੱਦਾਂ ਵੀ ਕੀਤਾ ਵੀ ਆ ਨਹੀਂ ਦੇ ਸਕਦੇ, ਸਭ ਕੁਛ ਮਿਲਿਆ ਰੱਬ ਦੀ ਦੇਣ ਸੀਗੀ ਥਰੂ ਮਾਈ ਮਮ ਐਂਡ ਡੈਡ. ਤਾਂ ਸਾਰਾ ਕੁਛ ਖੁਸ਼ ਸੀਗਾ, ਹੈਪੀ ਸੀਗਾ, ਲਵਲੀ ਮੈਮਰੀਜ਼, ਬਲੈਸਡ, ਲਵਲੀ ਟਾਈਮ. ਹਾਊ ਮੈਨੀ ਬ੍ਰਦਰਸ ਐਂਡ ਸਿਸਟਰਸ ਯੂ ਕੈਨ ਪ੍ਰਾਊਡ? ਟੂ ਸਿਸਟਰਸ, ਦੋ ਵੱਡੀਆਂ ਭੈਣਾਂ ਹੈਗੀਆਂ, ਮਾਈ ਲਵਲੀ ਬਲੈਸਿੰਗਸ, ਮਾਈ ਟੂ ਸਿਸਟਰਸ. ਤਾਂ ਛੋਟੇ ਹੁੰਦੇ ਲੱਗਦੀ ਹੁੰਦੀ ਆ ਭੈਣ ਭਰਾਵਾਂ ਦੀ, ਪਰਟੀਕੁਲਰਲੀ ਮਾਈ ਮਿਡਲ ਸਿਸਟਰ ਨਾਲ ਲੜਦੇ ਹੁੰਦੇ ਸੀਗੇ, ਲੜਾਈਆਂ ਵੀ ਕਰਦੇ ਹੁੰਦੇ ਸੀਗੇ, ਪਰ ਏਕ ਤਾਂ ਹਮਾਰੇ ਸਾਡੇ ਤਿੰਨਾਂ 'ਚ ਹਾਲੇ ਤੱਕ ਹੈਗਾ ਆ, ਰੱਬ ਦਾ ਸ਼ੁਕਰ ਹੈਗਾ ਆ. ਸੋ ਦੇਰ ਵਾਸ ਅ ਸਟਰੋਂਗ ਬੌਂਡ ਹੁੰਦਾ ਸੀਗਾ, ਫੈਮਿਲੀ ਵੈਲਿਊਜ਼ ਸਾਰਾ ਕੁਝ, ਤੁਸੀਂ ਮਤਲਬ ਵੀ ਕਨੈਕਟਡ ਸੀਗੇ ਇੱਕ ਦੂਸਰੇ ਨਾਲ ਪ੍ਰੇਮ ਮੁਹੱਬਤ ਪਿਆਰ ਦੇ ਵਿੱਚ. ਐਮਨ. ਸਾਡੇ ਹਮੇਸ਼ਾ ਸ਼ੁਰੂਆਤ ਤੋਂ ਹੀ ਸੀਗਾ, ਫੈਮਿਲੀ ਐਡੀ ਵੱਡੀ ਨਹੀਂ ਸੀਗੀ, ਜਿੱਦਾਂ ਵੀ ਗੋਟ ਲੋਡਸ ਐਂਡ ਕਜ਼ਨਸ, ਫੈਮਿਲੀ ਦਾ ਉੱਦਾਂ ਤਾਂ ਵੱਡੀ ਹੈਗੀ ਆ, ਪਰ ਸਾਡੇ 'ਚ ਜਿੱਦਾਂ ਪੰਜ ਨਹੀਂ ਸੀਗੇ, ਮਾਈ ਟੂ ਸਿਸਟਰਸ, ਮਾਮ ਡੈਡ ਸੀਗੇ, ਤਾਂ ਸਿਰਫ ਪੰਜ ਨਹੀਂ ਸੀਗੇ. ਸੋ ਛੋਟਾ ਸੀਗਾ ਤਾਂ ਬੀਬੀ ਪਾਪਾ ਮੈਨੂੰ ਹਾਲੇ ਇੰਨੀ ਨਹੀਂ ਯਾਦ, ਬੀਬੀ ਜੀ ਯਾਦ ਹੈਗੀ ਆ, ਪਾਪਾ ਜੀ ਨਹੀਂ ਇੰਨੇ ਯਾਦ. ਛੋਟ ਬਹੁਤ ਸੀਗਾ ਉਹਦੇ ਫਾਦਰ, ਮਾਈ ਗ੍ਰੈਂਡ ਪੇਰੈਂਟਸ ਆ, ਉਹ ਛੋਟੇ ਹੁੰਦੇ ਸੀਗੇ, ਪਰ ਹਮੇਸ਼ਾ ਸਾਡੇ 'ਚ ਪੰਜ ਯੂਨਿਟੀ ਬੜੀ ਸੀਗੀ. ਮਮ ਡੈਡ ਨੇ ਸਿਖਾਇਆ ਸੀਗਾ ਵੀ ਜਿੱਦਾਂ ਕਿ ਫੈਮਿਲੀ ਇੰਪੋਰਟੈਂਟ ਹੁੰਦੀ ਹੈਗੀ. ਆਲਰਾਈਟ. ਸੋ ਆਪਾਂ ਗੱਲਬਾਤ ਕੀਤੀ ਕਿ ਹੈਂਡਸਵਰਥ ਇੱਦਾਂ ਦਾ ਏਰੀਆ ਸੀਗਾ ਕਿ ਜਿੱਥੇ ਯੂ ਨੋ ਬਹੁਤ ਪੰਗੇ ਪੈਂਦੇ, ਬੜਾ ਖੱਪ ਖਾਣਾ ਪੈਂਦਾ. ਸੋ ਯੰਗ ਈਅਰਸ ਆਰ ਆਲਵੇਜ਼ ਸੋਰਟ ਆਫ ਮਾਈਨਫੀਲਡ ਈਅਰਸ, ਜਿੱਦਾਂ ਕਹਿੰਦੇ ਸਟਰੋਂਗ ਭਰੇ ਹੋਏ ਆ, ਇੱਧਰ ਨੂੰ ਵੀ ਐਕਸਪਲੋਰ ਹੋ ਸਕਦਾ, ਆਹ ਵੀ ਹੋ ਸਕਦਾ, ਆਹ ਵੀ ਹੋ ਸਕਦਾ ਹੈਗਾ. ਪੀਅਰ ਪ੍ਰੈਸ਼ਰ ਵੀ ਹੁੰਦੀ, ਐਲਕੋਹੋਲ ਵੀ ਹੁੰਦਾ, ਡਰੱਗਸ ਵੀ ਹੁੰਦੇ. ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਤਾਂ ਡੈਫੀਨੇਟਲੀ ਪ੍ਰੈਵਲੈਂਟ ਹੈਗੇ, ਜਿੱਥੇ ਵੀ ਜਾਓ, ਪੰਜਾਬ ਦੇ ਵਿੱਚ ਚਲੇ ਜਾਓ, ਉੱਥੇ ਵੀ, ਇੰਡੀਆ ਦੇ ਵਿੱਚ ਚਲੇ ਜਾਓ, ਉੱਥੇ ਵੀ, ਜਿੱਥੇ ਵੀ ਤੁਸੀਂ ਦੁਨੀਆਂ 'ਤੇ ਜਾਓ, ਹੈ. ਵਟ ਯੂ ਨੋ ਫਿਊ ਆਫ ਅਸ ਨੈਵੀਗੇਟ, ਜਿੱਦਾਂ ਕਹਿੰਦੇ ਕਈ ਲੰਘ ਜਾਂਦੇ ਹੈਗੇ ਇਸ ਰਸਤੇ ਦੇ ਵਿੱਚੋਂ, ਅਤੇ ਕਈ ਸ਼ਿਕਾਰ ਬਣ ਜਾਂਦੇ ਹੈਗੇ ਵੀ, ਮਤਲਬ ਕਈ ਫਸ ਜਾਂਦੇ ਹੈਗੇ. ਵਾਟ ਵਾਜ਼ ਇਟ ਲਾਈਕ ਫੋਰ ਯੂ? ਬਿਕੋਜ਼ ਦ ਰੋਡ ਈਵਨ ਦੈਟ ਯੂ ਲਿਵਡ ਔਨ, ਜਿਸ ਰੋਡ 'ਤੇ ਤੁਸੀਂ ਰਹਿੰਦੇ ਹੈਗੇ, ਦੈਟ ਇਜ਼ ਅ ਵੈਲ ਨੋਨ ਰੋਡ ਫੋਰ ਆਲ ਦੀਸ ਐਕਟੀਵਿਟੀਜ਼. ਮੈਨੂੰ ਦੱਸੋ ਤੁਸੀਂ ਕਿੱਦਾਂ ਬਚੇ ਉਸ ਤੋਂ? ਇਹ ਮੇਰੇ ਮਾਂ ਪਿਓ ਦੀ ਸ਼ਿਕਸ਼ਾ ਸੀਗੀ, ਕਿਉਂਕਿ ਮੇਰੇ ਡੈਡ ਨੇ ਵੀ ਨਹੀਂ ਕਦੀ ਸਿਗਰਟ ਸ਼ਰਾਬ ਪੀ. ਸੋ ਪਹਿਲਾਂ ਹੀ ਸਾਡੇ ਸ਼ੁਰੂਆਤ ਤੋਂ ਹੀ, ਹਾਲੇ ਛੋਟੇ ਹੁੰਦੇ ਸਾਡੇ ਕੋਲ ਆਫਲਾਈਸ ਹੁੰਦੀ ਸੀਗੀ, ਉੱਥੇ ਛੋਟੇ ਹੁੰਦੇ ਬਹੁਤ ਹੁੰਦੀ ਸੀਗੀ, ਜਿੱਦਾਂ ਉਹ ਤਾਂ ਮੈਨੂੰ ਯਾਦ ਨਹੀਂ ਇੰਨੀ, ਪਰ ਜਿੱਦਾਂ ਵੇਚਦੇ ਸੀਗੇ, ਪਰ ਕਦੀ ਡੈਡ ਨੇ ਵੀ ਨਹੀਂ ਲਈ. ਸੋ ਪਹਿਲਾਂ ਸ਼ੁਰੂ ਤੋਂ ਹੀ ਹੈ ਨਾ ਕਿ ਦਿਮਾਗ 'ਚ ਸੀਗਾ ਵੀ ਨਹੀਂ ਲੈਣੀ ਸਿਗਰਟ, ਸ਼ਰਾਬ ਨਹੀਂ ਪੀਣੀ. ਸੋ ਹੰਸਵਤ 'ਚ ਹੀ ਰਿਹਾ, ਬੋਨ ਐਂਡ ਬ੍ਰੈਡ ਰਿਹਾ, ਪਰ ਕਦੀ ਪ੍ਰਾਇਮਰੀ ਸਕੂਲ, ਸੈਕੰਡਰੀ ਸਕੂਲ ਵੀ ਮੇਰੇ ਤਾਂ ਹੰਸਵਤ ਵਿੱਚ ਹੀ ਸੀਗੇ, ਸਾਰੇ ਦੋਸਤ ਪੀਂਦੇ ਹੁੰਦੇ ਸੀਗੇ, ਪਰ ਮੈਂ ਕਦੀ ਟਰਾਈ ਨਹੀਂ ਕੀਤੀ
ਕਦੀ ਦਿਲ ਵੀ ਨਹੀਂ ਆਇਆ ਕਿਉਂਕਿ ਮੈਨੂੰ ਸਿਗਰਟ ਤੋਂ ਤਾਂ ਪੱਕੀ ਬੋਈ ਸਮੈਲ ਹੀ ਇੰਨੀ ਆਉਂਦੀ ਹੁੰਦੀ ਸੀਗੀ ਹੈ ਨਾ ਕਿ ਦੈਟ ਵਾਜ਼ ਅ ਡਿਟੈਰੈਂਟ ਤਾਂ ਪਰ ਨਾ ਹੀ ਉਹਨਾਂ ਨੇ ਮੈਨੂੰ ਇੰਨਾ ਅੱਛੀ ਫੋਰਸ ਕੀਤਾ ਸੀਗਾ ਫਰੈਂਡਸ ਨੇ ਪੀਅਰ ਪ੍ਰੈਸ਼ਰ ਕਰੀ ਪੈਂਦਾ ਪਰ ਮੈਂ ਕਦੀ ਪਿਆ ਹੀ ਨਹੀਂ ਕਿਉਂਕਿ ਮੈਨੂੰ ਪਤਾ ਸੀਗਾ ਘਰ ਜਾ ਕੇ ਨਹੀਂ ਤਾਂ ਛਿੱਤਰ ਵੀ ਪੈਂਦੇ ਹੈਗੇ ਹਾਂ ਸੋ ਉਹ ਨਿਕਲ ਗਿਆ ਸੀਗਾ ਸੋ ਉਹ ਕਦੀ ਇਹ ਬਿਗ ਇਸ਼ੂ ਨਹੀਂ ਸੀਗਾ ਟੂ ਬੀ ਆਨੈਸਟ ਕਦੀ ਇੰਨੀ ਚਾਹਤ ਵੀ ਨਹੀਂ ਸੀਗੀ ਕੋਈ ਬਬ ਜਿਹੜੇ ਕ੍ਰਿਸਚਨ ਫੈਮਿਲੀਜ਼ ਦੇ ਵਿੱਚ ਬੱਚੇ ਪੈਦੇ ਹੁੰਦੇ ਹੈਗੇ ਆ ਤੁਸੀਂ ਕਹਿ ਸਕਦੇ ਨੋਮੀਨਲ ਕ੍ਰਿਸਚਨਸ ਤਾਂ ਉਹਨਾਂ ਦੀ ਫਸਟ ਸਟੇਜ ਹੁੰਦੀ ਹੈ ਪਰਸਨਲੀ ਮੈਂ ਜਾ ਚੁੱਕਾ ਇਸ ਰਸਤੇ ਤੁਹਾਨੂੰ ਦੀ ਪਰਸਨਲ ਐਕਸਪੀਰੀਅੰਸ ਤੋਂ ਗੱਲ ਕਰਨਾ ਹੈਗਾ ਵਾਟ ਯੂ ਥਿੰਕ ਫਾਰ ਮੋਰ ਆਫ ਅਸ ਬਿਕਮ ਕ੍ਰਿਸਚਨਸ ਵਨ ਵੇ ਸੋਰਟ ਆਫ ਇਨ ਆਰ ਟੀਨਸ ਰਾਦਰ ਦੈਨ ਲੇਟਰ ਔਨ ਇਨ ਲਾਈਫ ਮਗਰੋਂ ਜਦੋਂ ਜਾਂਦੇ ਹੈਗੇ ਫਿਰ ਤਾਂ ਚਲੋ ਕਹਿੰਦੇ ਹੁੰਦੇ ਵੀ ਅੱਧੀਆਂ ਲੱਤਾਂ ਕਵਰਾਂ ਦੇ ਵਿੱਚ ਹੋ ਕੇ ਤਾਂ ਮਗਰੋਂ ਕ੍ਰਿਸਚਨ ਬਣਨਾ ਹੋ ਪਰ ਵਾਟ ਯੂ ਥਿੰਕ ਕੀ ਰੀਜ਼ਨ ਹੈਗਾ ਕਿ ਜਦੋਂ ਆਪਾਂ ਯੰਗਰ ਹੁੰਦੇ ਹਾਂ ਉਦੋਂ ਖੁਦਾਵਨੀ ਸੁਮਸੀ ਨੂੰ ਆਪਾਂ ਪਾ ਲੈਂਦੇ ਹੈਗੇ ਹਾਂ ਮੈਂ ਜਦੋਂ ਆਪਾਂ ਯੰਗਰ ਹੁੰਦੇ ਨਾ ਛੋਟੇ ਹੁੰਦੇ ਜਦੋਂ ਮਾਂ ਪੇ ਦੱਸਦੇ ਨਾ ਉਹ ਬਹੁਤ ਛੋਟੇ ਹੁੰਦੇ ਜਦੋਂ ਉਦੋਂ ਬੱਚੇ ਦਾ ਧਿਆਨ ਨਹੀਂ ਇੰਨਾ ਹੁੰਦਾ ਕਿਉਂਕਿ ਖੇਲਣ ਖੁਦਣ 'ਚ ਹੁੰਦਾ ਹੈਗਾ ਆ ਧਿਆਨ ਹੋਰ ਕਿਤੇ ਹੁੰਦਾ ਆ ਜਦੋਂ ਤੁਸੀਂ ਟੀਨੇਜ 'ਚ ਤਾਂ ਪਹੁੰਚ ਜਾਂਦੇ ਹੈਗੇ ਆ ਤੁਹਾਡੀ ਲਾਈਫ ਦੀ ਐਕਸਪੀਰੀਅੰਸ ਵੀ ਆ ਜਾਂਦੇ ਹੈਗੇ ਆ ਟੀਨੇਜਰਸ ਵਰਡਸ ਦੇ ਵਿੱਚ ਆ ਜਾਂਦੇ ਹੁੰਦੇ ਲਾਈਫ ਐਕਸਪੀਰੀਅੰਸ ਤਾਂ ਫਿਰ ਤੁਹਾਨੂੰ ਜਿਹੜਾ ਕਿ ਦਿਮਾਗ ਤੁਹਾਡਾ ਪੁੱਛਦਾ ਹੁੰਦਾ ਸਵਾਲ ਪੁੱਛਦਾ ਹੁੰਦਾ ਹੈਗਾ ਆ ਸੋ ਉਦੋਂ ਮੇਰਾ ਖਿਆਲ ਜਦੋਂ ਉਹਨੇ ਕਿ ਜਦੋਂ ਇਨਕੁਇਜ਼ੀਟਿਵ ਹੁੰਦੇ ਹੈਗੇ ਇਨਕੁਇਜ਼ੀਟਿਵ ਮਾਈਂਡਸ ਹੁੰਦੇ ਹੈਗੇ ਤਾਂ ਉਹ ਲਰਨ ਵੀ ਕਰਨਾ ਮੰਗਦੇ ਹੈਗੇ ਆ ਕਿਉਂਕਿ ਉਹ ਕੁਐਸਚਨਸ ਹੁੰਦੇ ਆਨਸ ਕਰਨ ਦੇ ਉਦੋਂ ਉਹਨਾਂ ਦਾ ਦਿਮਾਗ ਇੱਦਾਂ ਦਾ ਹੁੰਦਾ ਮੇਰਾ ਖਿਆਲ ਵੀ ਉਹਨਾਂ ਦੇ ਹੈ ਨਾ ਕਿ ਜਦੋਂ ਕੁਐਸਚਨਸ ਹੁੰਦੇ ਹੈਗੇ ਆ ਉਦੋਂ ਤੁਸੀਂ ਸਿੱਖ ਸਕਦੇ ਵੀ ਹੈਗੇ ਆ ਜਾਂ ਗਲਤ ਰਸਤੇ ਵੀ ਜਾ ਸਕਦੇ ਹੈਗੇ ਆ ਸੋ ਉਹ ਦੈਟ ਇਜ਼ ਦਾ ਬੈਸਟ ਟਾਈਮ ਪਰ ਇਹ ਆਪਣੀ ਆਪਣੀ ਹੁੰਦੀ ਹੈਗੀ ਜਰਨੀ ਕਿ ਮੈਨੂੰ ਟੀਨੇਜਰ 'ਚ ਵੀ ਹੋਇਆ ਸੀਗਾ ਇੱਦਾਂ ਮੈਂ ਤਾਂ ਟੀਨੇਜਰਸ 'ਚ ਆਪ ਨਹੀਂ ਕਦੀ ਚਰਚ ਜਾਂਦਾ ਸੀਗਾ ਮੈਂ ਤਾਂ 20s 30s 'ਚ ਵੀ ਨਹੀਂ ਜਾਂਦਾ ਸੀਗਾ ਮੈਨੂੰ ਤਾਂ 2.5 ਸਾਲ ਹੀ ਹੋਏ ਹੁਣ ਮੈਨੂੰ ਆਪ ਹੀ ਸੋ ਆਮ ਲੇਟ ਦੈਨ ਦੈਟ ਤੁਸੀਂ ਚਰਚ ਜਾਂਦੇ ਹੁੰਦੇ ਸੀ ਜਦੋਂ ਛੋਟੇ ਹੁੰਦੇ ਸੀ ਕਦੀ ਕਦੀ ਜਿੱਦਾਂ 9 ਸਾਲ 9 ਸਾਲ 'ਤੇ ਨਹੀਂ ਮੈਂ ਜਾਂਦਾ ਸੀਗਾ ਐਕਚੁਅਲੀ ਕਿਉਂ ਝੂਠ ਬੋਲੂ ਮੇਰਾ ਖਿਆਲ ਮੈਂ ਵਿਆਹ ਸ਼ਾਦੀਆਂ 'ਤੇ ਜਦੋਂ ਜਾਣਾ ਪੈਂਦਾ ਸੀਗਾ ਉਦੋਂ ਜਾਣਾ ਪੈਂਦਾ ਸੀਗਾ ਜਾਂ ਮੈਂ ਤਾਂ ਮੇਰਾ ਖਿਆਲ ਈਸਟਰ 'ਤੇ ਵੀ ਨਹੀਂ ਜਾਂਦਾ ਸੀਗਾ ਮੋਸਟ ਇੰਪੋਰਟੈਂਟ ਕ੍ਰਿਸਚਨ ਡੇਜ਼ ਜਿੱਦਾਂ ਈਸਟਰ ਹੈਗਾ ਆ ਕਦੀ ਨਹੀਂ ਜਾਂਦਾ ਸੀਗਾ ਮੰਮ ਡੈਡ ਚਲ ਜਾਂਦੇ ਹੁੰਦੇ ਸੀਗੇ ਕੋਸ਼ਿਸ਼ ਕਰਨੀ ਉਹਨਾਂ ਨੇ ਲੈ ਕੇ ਜਾਣ ਨੂੰ ਫਿਰ ਮੈਂ ਜਦੋਂ ਵੱਡਾ ਹੋ ਗਿਆ ਮੈਂ ਕਹਿੰਦਾ ਸੀਗਾ ਨਾ ਉਹ ਮੈਂ ਆਪੇ ਠੀਕ ਹੈਗਾ ਤੁਸੀਂ ਚਲ ਜਾਓ ਤਾਂ ਸਿਸਟਰਸ ਨੂੰ ਲੈ ਜਾਂਦੇ ਹੁੰਦੇ ਸੀਗੇ ਤਾਂ ਮੈਂ ਜਾਂਦਾ ਹੀ ਨਹੀਂ ਹੁੰਦਾ ਸੀਗਾ ਕਦੀ ਕਦੀ ਸ਼ਾਇਦ ਇੱਕ ਵਾਰੀ ਮੈਨੂੰ ਯਾਦ ਵੀ ਨਹੀਂ ਆ ਮੈਂ ਉੱਦਾਂ ਹੀ ਕਹਿਣ ਰਿਹਾ ਹੈਗਾ ਪਰ ਬੋਬ ਜਿਹੜੀ ਤੂੰ ਪਿਕਚਰ ਪ੍ਰਿੰਟ ਕੀਤੀ ਮੈਨੂੰ ਇੱਦਾਂ ਲੱਗਦਾ ਕਿ ਲਾਡਲਾ ਸੀ ਤੂੰ ਲਾਡਲਾ ਮੈਂ ਆਪਣੀ ਮਾਂ ਦਾ ਸੀਗਾ ਪੱਕਾ ਹਾਲੇ ਤਾਂ ਮਮ ਫਾਸਟ ਬਾਈ ਗੋਡ ਰੈਸਟ ਹਿਸ ਸੋਲ ਮਹੱਲੇ ਵੀ ਕਹਿੰਦਾ ਮੈਂ ਮਾਂ ਦਾ ਪੁੱਤ ਆ ਮਾਂ ਦਾ ਪੁੱਤ ਲਈ ਹੈ ਸੋ ਇਨ ਅਦਰ ਵਰਡਸ ਜੇ ਅੱਜ ਨਹੀਂ ਚਰਚ ਜਾਣਾ ਤੇ ਚਲ ਕੋਈ ਨਾ ਇਹਨੂੰ ਰਹਿਣ ਦੋ ਕੁੜੀਆਂ ਨੂੰ ਲੈ ਜਾਂਦੇ ਹੈਗੇ ਆ ਫੋਰਸ ਨਹੀਂ ਕਦੀ ਕਰ ਸਕਦੇ ਸੀ ਮੇਰੇ ਮਮ ਡੈਡ ਨੇ ਕਦੀ ਫੋਰਸ ਨਹੀਂ ਸਾਨੂੰ ਕੀਤਾ ਤਾਂ ਯੂ ਕੈਨ ਫੋਰਸ ਕਰਨਾ ਵੀ ਨਹੀਂ ਚਾਹੀਦਾ ਕਿਉਂਕਿ ਤੁਸੀਂ ਯੂ ਕੈਨ ਆਫ ਪੁੱਟ ਸਮਵਨ ਪਰ ਸਿਖਾਉਂਦੇ ਸੀਗੇ ਜਿੱਦਾਂ ਨਾ ਕਿ ਸ਼ਿਕਸ਼ਾ ਸੀਗੀ ਸੋ ਤਲੀਮ ਤਾਂ ਦਿੱਤੀ ਹੈ ਤਲੀਮ ਤਾਂ ਦਿੱਤੀ ਫੋਲੋ ਕਰਨਾ ਨਹੀਂ ਕਰਨਾ ਉਹ ਤੁਹਾਡੀ ਮਰਜ਼ੀ ਹੈ ਹਾਂਜੀ ਪਰ ਜਿੱਦਾਂ ਤਲੀਮ ਜਿੱਦਾਂ ਦੀ ਸੀਗੀ ਫੋਲੋ ਕਰਨਾ ਜਿੱਦਾਂ ਤੁਸੀਂ ਇੱਦਾਂ ਨੇ ਵੀ ਜ਼ਰੂਰੀ ਚਰਚ 'ਚ ਜਾ ਕੇ ਫੋਲੋ ਕੀਤਾ ਸੀਗਾ ਉਦੋਂ ਸੁਣਦਾ ਸੀਗਾ ਘਰ ਦੇ ਵਿੱਚ ਗੱਲ ਇਹ ਹੈ ਕਿ ਤੁਸੀਂ ਬੁਰੇ ਕੰਮ ਦੇ ਵਿੱਚ ਵੀ ਨਹੀਂ ਲੱਗੇ ਕਿਉਂਕਿ ਮਾਂ ਬਾਪ ਦੀ ਤਲੀਮ ਸੀਗੀ ਵੀ ਦੈਟਸ ਦਾ ਲਾਈਨ ਆਹ ਲਾਈਨ ਆ ਇਹ ਤੋਂ ਕ੍ਰੋਸ ਨਹੀਂ ਕਰਨਾ ਬਿਲਕੁਲ ਹੈ ਨਾ ਸੋ ਇੱਕ ਤਰ੍ਹਾਂ ਵੀ ਉਹਨਾਂ ਦਾ ਜਿਹੜਾ ਬਲੈਸਿੰਗ ਸੀਗੀਆਂ ਉਹ ਤੁਹਾਡੇ ਉੱਤੇ ਹੀ ਸੀਗੀਆਂ ਆਮੇਨ ਸੋ ਠੀਕ ਹੈ ਇਹ ਤਾਂ ਹੋ ਗਈ ਇੰਗਲੈਂਡ ਦੀ ਗੱਲ ਇਹ ਬਰਮਿੰਗਮ ਦੀ ਗੱਲ ਹੋ ਗਈ ਹੈਂਸਵਤੀ ਹੋ ਗਈ ਬਚਪਨ ਦੀ ਹੋ ਗਈ ਤਾਂ ਫਿਰ ਸਡਨਲੀ ਬੌਬ ਜਵਾਨ ਹੋ ਗਿਆ ਆਮੇਨ ਦਿਲ ਵਾਲੇ ਦੁਲਹਨੀਆਂ ਲੈ ਜਾਏਂਗੇ ਤਾਂ ਇਹ ਕਿੱਥੋਂ ਸ਼ੁਰੂ ਹੋਈ ਗੱਲਬਾਤ ਮੇਰੀ ਮੈਰਿਜ ਦੀ ਤਾਂ ਹੋਈ ਸੀਗੀ ਜਿੱਦਾਂ ਮੈਂ ਆਪਣੀ ਵਾਈਫ ਨੂੰ ਮਿਲਿਆ ਸੀਗਾ ਮੇਰੀ ਸਿਸਟਰ ਦੀ ਵੈਡਿੰਗ ਦੇ ਅੱਛਾ ਤੁਸੀਂ ਇੰਡੀਆ ਗਏ ਤੋਂ ਸ਼ੁਰੂ ਕਰੋ ਮੇਰੀ ਸਿਸਟਰ ਦੀ ਮੈਰਿਜ ਸੀਗੀ ਮੇਰੀ ਸਿਸਟਰ ਦੀ ਮੈਰਿਜ ਸੀਗੀ ਤਾਂ ਉੱਥੇ ਹੁੰਦੇ ਨਾ ਜਦੋਂ ਯੰਗ ਸੀਗੇ ਸਿੰਗਲ ਸੀਗਾ ਸੋ ਟੈਲੈਂਟ ਸਪੋਟਿੰਗ ਤਾਂ ਸੋ ਟੂ ਸਪੀਕ ਤਾਂ ਮੈਂ ਦੇਖਿਆ ਮੇਰੇ ਕਜ਼ਨ ਸੀਗੇ ਮੇਰੇ ਨਾਲ ਤਾਂ ਉੱਥੇ ਮੇਰੀ ਵਾਈਫ ਵੀ ਸੀਗੀ ਆਏ ਹੋਈ ਸੀਗੀ ਫਰੋਮ ਅਬਦਰ ਸਾਈਡ ਵਾਈਫ ਟੂ ਬੀ ਯੈਸ ਵਾਈਫ ਟੂ ਬੀ ਹਾਲੇ ਕੁਛ ਵੀ ਨਹੀਂ ਹੋਇਆ ਸੀਗਾ ਸੋ ਦੇਖ ਲਿਆ ਸੀਗਾ ਫੋਮ ਵੀ ਖਾਇੰਡ ਆਫ ਲਵ ਐਟ ਫਸਟ ਸਾਈਟ ਪਰ ਬੋਲੇ ਬੋਲੇ ਇੰਨੇ ਨਹੀਂ ਸੀਗੇ ਫਿਰ ਮੈਂ ਆਪਣੀ ਸਿਸਟਰ ਤਾਂ ਆਪਣੇ ਬ੍ਰਦਰ ਨੂੰ ਬ੍ਰਦਰ ਇਨ ਲੋ ਨੂੰ ਕਿਹਾ ਸੀਗਾ ਵੀ ਟ੍ਰਾਈ ਐਂਡ ਫਿਕਸ ਸੋਪ ਤਾਂ ਵੀ ਪਤਾ ਕਰੋ ਤਾਂ ਫਿਰ ਮੇਰੀ ਸਿਸਟਰ ਜਿੱਦਾਂ ਕਹਿੰਦੇ ਨਾ ਵਿਚੋਲਨ ਬਣੀ ਸੀਗੀ ਸੋ ਉਹਨੇ ਜਾ ਕੇ ਜਿੱਦਾਂ ਐਮ ਬ੍ਰਦਰ ਇਨ ਲੋ ਸਵਾ ਫਿਰ ਉਹਨਾਂ ਨੇ ਉੱਧਰ ਘਰ ਗਏ ਫੋਟੋ ਦਿੱਤੀ ਤਾਂ ਫਿਰ ਮੇਰੀ ਵਾਈਫ ਨਾਲ ਤਾਂ ਕਹਿੰਦੇ ਪਤਾ ਸੀਗਾ ਉਹਨਾਂ ਨੂੰ ਵੀ ਜਿੱਦਾਂ ਮੇਰੀ ਮਾਮ ਸਾਈਡ ਦੀ ਫੈਮਿਲੀ ਹਿੰਦੂ ਹੈਗੀ ਆ ਡੈਡ ਕ੍ਰਿਸਚਨ ਹੈਗੇ ਆ ਤਾਂ ਮੇਰੀ ਵਾਈਫ ਦੀ ਫੈਮਿਲੀ ਤਾਂ ਬ੍ਰਾਹਮਣ ਹੈਗੇ ਆ ਤਾਂ ਫਿਰ ਆਪੇ ਗੱਲਾਂ ਕਰਕੇ ਤਾਂ ਰਿਸ਼ਤਾ ਪੱਕਾ ਹੋ ਗਿਆ ਤਾਂ ਫਿਰ ਵਿਆਹ ਵੀ ਹੋ ਗਿਆ ਇੰਨੀ ਜਲਦੀ ਆਮੇਨ ਬਲੈਸਡ ਬਲੈਸਡ ਉਸ ਵੇਲੇ
Bob, am I right to say it wasn't a hard decision to marry somebody from a different faith than yours? I didn't even think about him as much. So it was easy. It was lovely. I saw Priya, my wife, as she is. Yes. Mathe take everything, you went into mandirs, everything. Sara kush, the whole attire. Although you didn't understand. No, kush vi nahi sade hoye vi sige kyunki odon oh dekhde hunde na jada stars match karde ta time kadde hunde vi inna vaje vyah hona chahida kyunki oh that's a good time to get married. It's a prosperous time. Ta sada ta sega pata nahi 3-4 vaje 5 vaje vyah sega sada sweer de. So sada vyah ulta hoya sega party puti pehla. ਤਾਂ ਫਿਰ ਵਿਆਹ ਸਾਡੇ ਸਵੇਰੇ ਹੋਇਆ ਸੀਗਾ ਕਿਉਂਕਿ ਉਹ ਟਾਈਮ ਕੱਢ ਕੇ ਮੈਚ ਕਰਦੇ ਨਾ ਕੀ ਕਹਿੰਦੇ ਹੁੰਦੇ ਆ ਆਈ ਡੋਨਟ ਨੋ ਦ ਵਰਡ ਫੋਰ ਇਟ ਉਹ ਜਿਹੜਾ ਕਰਦੇ ਹੁੰਦੇ ਆ ਡੇਟ ਆਫ ਬਰਥ ਮੈਚ ਕਰਦੇ ਹੈਗੇ ਲਾਈਨ ਕਰਦੇ ਆ ਓਕੇ ਓਕੇ ਸੋ ਇਟ ਵਾਸ ਅ ਰਿਲੀਜੀਅਸ ਹਿੰਦੂ ਰਿਲੀਜੀਅਸ ਸੈਰੇਮਨੀ ਸੋ ਯੂ ਵੈਂਟ ਫੋਰ ਇਟ ਤਾਂ ਐਂਡ ਦੈਨ ਫਿਰ ਤੁਸੀਂ ਓਬਵੀਅਸਲੀ ਯੂ ਕੇਮ ਟੂ ਬ੍ਰਿਟਨ ਇੱਥੇ ਤੁਸੀਂ ਆ ਗਏ ਯੂਕੇ ਵਿੱਚ ਵਾਓ ਕੇਮ ਬੈਕ ਓਕੇ ਸਾਰੇ ਯਾ ਟੂ ਅਸੀਂ 2 ਹਫਤੇ ਲਈ ਗਏ ਸੀਗੇ ਯਾ 3 ਹਫਤੇ ਲਈ ਐਂਡ ਦੈਨ ਜਦੋਂ ਮੇਰੀ ਵਾਈਫ ਆਈ ਐਂਡ ਦੈਨ ਵੀ ਸਟਾਰਟਡ ਆ normal life ਮੈਂ ਹੁਣ ਇਹ ਗੱਲ ਕਰਨਾ ਚਾਹੁੰਦਾ ਕਿ ਤੁਸੀਂ ਇੱਕ ਘਰ ਦੇ ਵਿੱਚ ਰਹਿ ਰਹੇ ਹੋ ਹਾਂਜੀ ਕ੍ਰਿਸਚੀਅਨ ਖਾਨਦਾਨ ਆ ਹਿੰਦੂ ਖਾਨਦਾਨ ਦੀ ਬੱਚੀ ਆਈ ਹੈਗੀ ਆ ਚਰਚ ਜਾਣਾ ਜਾਂ ਮੰਦਰ ਜਾਣਾ ਜਾਂ ਘਰ ਦੇ ਵਿੱਚ ਕਿੱਦਾਂ ਮੰਦਰ ਬਣਾਉਣਾ ਇਹ ਇੱਦਾਂ ਦੀਆਂ ਚੀਜ਼ਾਂ ਹੋਈਆਂ ਘਰ ਦੇ ਵਿੱਚ ਮੰਦਰ ਵੀ ਜਾਂਦੇ ਹੁੰਦੇ ਸੀਗੇ ਅਸੀਂ ਮੈਂ ਜਾਂਦਾ ਹੁੰਦਾ ਸੀਗਾ ਮੱਥਾ ਵੀ ਮੈਂ ਟੇਕਿਆ ਹੋਇਆ ਹੈਗਾ ਆ ਚਰਚ ਜਦੋਂ ਮੈਂ ਕਿਹਾ ਕਦੀ ਕਦੀ ਜਾਣਾ ਜਾਂਦਾ ਹੁੰਦਾ ਸੀਗਾ ਪਰ ਜਿੱਦਾਂ ਧਿਆਨ ਨਾ ਕਰਕੇ ਨਹੀਂ ਜਿੱਦਾਂ ਹੁੰਦੇ ਨਾ ਵੀ ਜਾਣਾ ਪੈਣਾ ਹੈਗਾ ਰਸਮ ਕਰਨੀ ਹੈਗੀ ਹੈ ਚਲੋ ਚਲ ਜਾਣਾ ਮੰਦਰ ਵੀ ਬਣਾਇਆ ਹੋਇਆ ਸੀਗਾ ਮੇਰੀ ਵਾਈਫ ਨੇ ਜਿੱਦਾਂ ਘਰ ਦੇ ਵਿੱਚ ਮੰਦਰ ਛੋਟਾ ਜਿੱਦਾਂ ਜਾਂਦਾ ਨਾ ਕਿਤੇ ਕੈਬਨਿਟ ਖੋਲੋ ਤਾਂ ਉੱਥੇ ਦਰਾਜ਼ ਸੀਗੀ ਕਿਉਂਕਿ ਮੇਰੀ ਵਾਈਫ ਵੈਜੀਟੇਰੀਅਨ ਹੈਗੀ ਆ ਮੀਟ ਮੂਟ ਨਹੀਂ ਉੱਥੇ ਹੱਥ ਲਾਈ ਦਿੱਤਾ ਸੀ ਤਾਂ ਮੀਟ ਖਾਣ ਵਾਲੇ ਹੈਗੇ ਸਾਰੇ ਸੋ ਉਹ ਛੋਟਾ ਜਿਹਾ ਬਣਾਇਆ ਸੀਗਾ ਵੀ ਉੱਥੇ ਉਹਨੇ ਆਪਣੀਆਂ ਮੂਰਤੀਆਂ ਰੱਖੀਆਂ ਹੋਈਆਂ ਸੀਗੀਆਂ ਮੈਂ ਇੱਕ ਆਪਣੀ ਰੱਖੀ ਹੋਈ ਸੀਗੀ ਜਿੱਦਾਂ ਨੇਟਿਵਿਟੀ ਦੀ ਨਹੀਂ ਹੈਗੀ ਆ ਮੈਂ ਆਪਣੀ ਇੱਕ ਰੱਖੀ ਹੋਈ ਸੀਗੀ ਸੋ ਆਲ ਇਨ ਵਨ ਸੋ ਯੂ ਹੈਡ ਆਲ ਦ ਗੋਡਸ ਇਨ ਵਨ ਡਰੋ ਇਧਰੋਂ ਖੋਲੋ ਨੇਟਿਵਿਟੀ ਸੈਟ ਖੁਦ ਆਪਣੀ ਅਸਮ ਸੀ ਸਭ ਕੁਝ ਦੂਸਰੇ ਕਬਰਡ ਖੋਲੋ ਨਹੀਂ ਨਹੀਂ ਇੱਕੋ ਕਬਰਡ ਇੱਕੋ ਹੀ ਸੀਗੀ ਦਰਵਾਜ਼ੇ ਸੀਗੀ ਸਲਾਈਡ ਕਰੋ ਤਾਂ ਉਹਨੇ ਛੋਟੀ ਜਿਹੀ ਬਣਾਈ ਹੋਈ ਸੀਗੀ ਆਪਣੀ ਉਹਨੇ ਇੱਦਾਂ ਆਪਣੀਆਂ ਮੂਰਤੀਆਂ ਲਾਈ ਹੋਈ ਮੈਂ ਇੱਕ ਆਪਣੀ ਰੱਖੀ ਹੋਈ ਹੈਗੀ ਆ ਤਾਂ ਸਵੇਰੇ ਜਿੱਦਾਂ ਬਿਨਾਂ ਸੋਚੇ ਮੱਥਾ ਟੇਕ ਲੈਣਾ ਤਾਂ ਜਾਣਾ ਬਸ Yeah. And that was... Which became, you know, you know, without even thinking, Okay, so how did you meet Jesus then? Jesus, no, I first time I met him, ਤਾਂ ਉਦੋਂ ਇੱਕ ਵਾਰੀ ਮੈਂ ਪਹਿਲਾਂ ਤਾਂ ਰੱਬ ਮੈਂ ਕਿੰਨੀਆਂ ਦੁਆਵਾਂ ਮੰਗੀਆਂ ਤਾਂ ਰੱਬ ਨੇ ਮੇਰੀ ਦੁਆ ਸੁਣੀ ਤਾਂ ਫਿਰ ਮੈਂ ਭੁੱਲ ਗਿਆ ਇੱਦਾਂ ਸ਼ਾਇਦ 2-3 ਵਾਰੀ ਇੱਦਾਂ ਹੋਇਆ ਹੋਣਾ ਤਾਂ ਫਿਰ ਜਦੋਂ ਇੱਕ ਤਾਂ ਦੁਆ ਸੀਗੀ ਕਿ ਮੈਨੂੰ ਪ੍ਰੀਆ ਦੇ ਦੇ ਪ੍ਰੀਆ ਦੀ ਤਾਂ ਬਿਲਕੁਲ ਤਾਂ ਉਹ ਤਾਂ ਮਿਲ ਗਈ ਸੀ ਉਹ ਮਿਲ ਗਈ ਪਰ ਮੈਂ ਉਹ ਉਹਦੇ ਤੋਂ ਪਹਿਲਾਂ ਵੀ ਜਿੱਦਾਂ ਹੈ ਨਾ ਕਿ ਜਿੱਦਾਂ ਬਿਕੋਜ਼ ਆਈ ਵਾਜ਼ ਕ੍ਰਿਸਚੀਅਨ ਫੈਮਿਲੀ ਤੋਂ ਆਇਆ ਪਰ ਮੈਂ ਉਦੋਂ ਦਿਲੋਂ ਨਹੀਂ ਕਦੀ ਪਰ ਜਦੋਂ ਮੁਸੀਬਤ ਆਉਂਦੀ ਹੈਗੀ ਤਾਂ ਫਿਰ ਰੱਬ ਨੂੰ ਹੀ ਬੰਦਾ ਨੱਠਦਾ ਹੈਗਾ ਉਦੋਂ ਰੱਬ ਲਾਗੇ ਆਉਂਦਾ ਹੈਗਾ ਨਹੀਂ ਤਾਂ ਉਦੋਂ ਆਪਾਂ ਬਿਜ਼ੀ ਬਹੁਤ ਹੁੰਦੇ ਹੈਗੇ ਮੈਂ ਆਪਣੀ ਗੱਲ ਕਰਦਾ ਨਾਲੇ ਸੋ ਉਦੋਂ ਐਂਡ ਰੱਬ ਨੇ ਮੇਰੀ ਯਸੂ ਮਸੀਹ ਨੇ ਮੇਰੀ ਪ੍ਰੇਅ ਆਂਸਰ ਕੀਤੀ ਸ਼ੁਕਰ ਕੀਤਾ ਪਰ ਮੈਂ ਫਿਰ ਭੁੱਲ ਗਿਆ ਫਿਰ ਮੇਰੀ ਜਿੱਦਾਂ ਦੁਆਵਾਂ ਮੰਗਦਾ ਹੁੰਦਾ ਸੀਗਾ ਜਿੱਦਾਂ ਪਰ ਜਿੱਦਾਂ ਮੰਮ ਨੇ ਆਦਤ ਮੇਰੀ ਮਾਂ ਦੀ ਆਦਤ ਸੀਗੀ ਸੌਣ ਤੋਂ ਪਹਿਲਾਂ ਉਹਨੇ ਹਮੇਸ਼ਾ ਦੁਆ ਮੰਗਣੀ ਹਮੇਸ਼ਾ ਮੰਗਣੀ ਤਾਂ ਦੁਆ ਜਦੋਂ ਮੰਗਦੇ ਸੀ ਮੰਮ ਤਾਂ ਖੁਦਾਵੰਦ ਯਸੂ ਮਸੀਹ ਦੇ ਕੋਲ ਖੁਦਾਵੰਦ ਮੇਰੀ ਮਾਂ ਨੇ ਨਾ ਕਿ ਜਦੋਂ ਇਕੱਲੀ ਨੇ ਬੈਠ ਕੇ ਆਪਣੀ ਚੁੱਪ ਕਰਕੇ ਦੁਆ ਮੰਗਣੀ ਹੈਗੀ ਤਾਂ ਜੇ ਕੋਈ ਵੀ ਆਵੇ ਤਾਂ ਡਿਸਟਰਬ ਨਹੀਂ ਮੰਮ ਹੁੰਦੀ ਸੀਗੀ ਮੰਮ ਦੀ ਫੋਕਸ ਧਿਆਨ ਬੜਾ ਦੁਆ ਵਿੱਚ ਹੁੰਦਾ ਸੀਗਾ ਉਦੋਂ ਪਰ ਮੇਰਾ ਨਹੀਂ ਉਦੋਂ ਹੁੰਦਾ ਸੀਗਾ ਸੋ ਮੈਂ ਤਾਂ ਮੇਰੀ ਆਈ ਸੀਗੀ ਜਦੋਂ ਮੇਰੀ ਵਾਈਫ ਨੇ ਪਹਿਲਾਂ ਉਹਦੇ ਤੋਂ ਬਾਅਦ ਹਾਂ ਫਿਰ ਮੇਰੀ ਜਦੋਂ ਵਾਈਫ ਨੇ ਕ੍ਰਿਸਚਨ ਕਹਿੰਦੀ ਮੈਂ ਬਣਨਾ ਹੈਗਾ ਆ ਉਹਨੂੰ ਪਹਿਲਾਂ ਸਾਡੇ ਆਇਆ ਸੀਗਾ ਇੱਕ ਪਾਸਟਰ ਆਇਆ ਸੀਗਾ ਮੇਰਾ ਧਿਆਨ ਉਦੋਂ ਵੀ ਨਹੀਂ ਹੁੰਦਾ ਸੀਗਾ ਪ੍ਰੇਅਰ ਗਈ ਸੀਗੀ ਮੇਰੀ ਵਾਈਫ ਚਰਚ ਗਈ ਸੀਗੀ ਤਾਂ ਉੱਥੇ ਜਦੋਂ ਕਰਦੇ ਨਾ ਬਲੈਸਿੰਗ ਐਂਡ ਪਰਸਨ ਫੋਲਸ ਡਾਊਨ ਹੋਲੀ ਸਪਿਰਿਟ ਦੇ ਨਾਲ ਮੈਂ ਜ਼ਰਾ ਨਹੀਂ ਯਕੀਨ ਕਰਦਾ ਹੁੰਦਾ ਸੀਗਾ ਇਹ ਚੀਜ਼ਾਂ ਦੇ ਮੈਂ ਸਗੋਂ ਕਹਿੰਦਾ ਹੁੰਦਾ ਸੀਗਾ ਯਾਰ ਤੂੰ ਉੱਥੇ ਸਾਡੇ ਚਰਚ ਗਈ ਸੀਗੀ ਤਾਂ ਉੱਥੇ ਜਾ ਕੇ ਲੇਟ ਗਈ ਆ ਕੀ ਕੀਤਾ ਮੈਂ ਜਿਹੜਾ ਹਸੀ ਮਜ਼ਾਕ 'ਚ ਲੈ ਜਾਂਦਾ ਹੁੰਦਾ ਸੀਗਾ ਗੱਲ ਨੂੰ
ਪਰ ਮੈਨੂੰ ਪਤਾ ਨਹੀਂ ਹੁੰਦਾ ਸੀਗਾ ਤਾਂ ਨਾ ਹੀ ਮੇਰੀ ਚਾਹਤ ਸੀਗੀ ਵੀ ਕੋਈ ਮੈਂ ਪਤਾ ਵੀ ਕਰੂੰ ਪਰ ਮੇਰੀ ਵਾਈਫ ਨੇ ਕਹਿਣਾ ਉਹਨੇ ਮੈਨੂੰ ਕੁਛ ਫੀਲ ਹੈ ਮੈਨੂੰ ਇੱਕ ਵਾਰੀ ਯਾਦ ਕਹਿੰਦੀ ਸੀ ਕਿ ਮੈਨੂੰ ਨਾ ਕਿ ਪੱਕਾ ਮੈਨੂੰ ਫੀਲਿੰਗ ਹੁੰਦੀ ਹੈ ਅਤੇ ਇੱਥੋਂ ਜਦੋਂ ਮੈਂ ਯਿਸੂ ਮਸੀਹ ਨੂੰ ਦੁਆ ਮੰਗਦੀ ਆ ਪਰ ਮੇਰਾ ਹੁਣ ਮੈਂ ਪੁਰਾਣੇ ਟਾਈਮ ਦੀ ਹੁਣ ਮੈਂ ਬਚਪਨ ਤੋਂ ਮੈਂ ਆਪਣੀ ਹੈਗੀ ਆ ਹਿੰਦੂ ਹੈਗੀ ਪਰ ਮੈਂ ਉੱਥੋਂ ਵੀ ਨਹੀਂ ਛੱਡ ਸਕਦੀ ਆ ਮੈਂ ਕਿਹਾ ਇਹ ਤੇਰੀ ਮਰਜ਼ੀ ਆ ਹੁਣ ਤੇਰੀ ਜ਼ਿੰਦਗੀ ਹੈ ਕਿ ਤੂੰ ਚੁਣ ਮੈਂ ਥੋੜ੍ਹਾ ਕਹਿ ਸਕਦਾ ਕੁਛ ਕਿਉਂਕਿ ਅਸੀਂ ਕਦੀ ਨਹੀਂ ਇਹਨੂੰ ਕਿਹਾ ਸੀਗਾ ਵੀ ਤੂੰ ਬਦਲ ਸੋ ਇਹਨੇ ਆਪੇ ਕਿਹਾ ਚਲੋ ਠੀਕ ਹੈਗਾ ਮੈਂ ਬਦਲ ਲਾਣਾ ਫਿਰ ਇਹ ਜਦੋਂ ਬਦਲੀ ਤਾਂ ਜਦੋਂ ਮੈਂ ਕਹਿੰਦਾ ਬਦਲੀ ਨਾ ਇੱਦਾਂ ਨਹੀਂ ਹੁੰਦਾ ਵੀ ਕਨਵਰਟ ਨਹੀਂ ਹੁੰਦਾ ਬੰਦਾ ਆਪੇ ਦਿਲੋਂ ਆਪੇ ਹੋਈ ਵਿਦਾਊਟ ਪ੍ਰੈਸ਼ਰ ਫਿਰ ਕਹਿੰਦੀ ਚਰਚ ਮੈਂ ਜਾਣਾ ਆ ਮੈਂ ਕਿਹਾ ਹੁਣ ਲੈ ਵੀ ਮੈਨੂੰ ਚਰਚ ਵੀ ਜਿਹਨੂੰ ਜਾਣਾ ਪੈਣਾ ਹੈਗਾ ਤਾਂ ਮੈਨੂੰ ਵੀ ਨਾਲ ਲੈ ਕੇ ਜਾਣਾ ਪੈਣਾ ਫਿਰ ਸਾਡੇ ਹੁੰਦਾ ਸੀਗਾ ਚਰਚ ਅਸੀਂ ਜਾਂਦੇ ਹੁੰਦੇ ਆ ਤਾਂ ਉੱਥੇ ਸ਼ੁਰੂਆਤ ਹੋਈ ਫਿਰ ਹੌਲੀ ਹੌਲੀ ਆਪੇ ਹੀ ਕਹਿ ਲਓ ਜਿੱਦਾਂ ਚਾਹਤ ਹੁੰਦੀ ਹੈਗੀ ਆ ਧਿਆਨ ਹੋ ਗਿਆ ਜਰਾ ਹੌਲੀ ਹੌਲੀ ਦੁਆਵਾਂ ਮੰਗਣ ਲੱਗ ਪਏ ਦੁਆਵਾਂ ਪੂਰੀਆਂ ਹੋਈਆਂ ਮੇਰੀਆਂ ਫਿਰ ਵਚਨ ਵੀ ਹੌਲੀ ਹੌਲੀ ਜਿੱਦਾਂ ਇੰਟਰਸਟ ਪੈਦਾ ਹੋ ਗਿਆ ਸੋ ਹੌਲੀ ਹੌਲੀ ਆਪੇ ਹੀ ਇੱਦਾਂ ਹੋ ਗਿਆ ਤਾਂ ਫਿਰ ਗਾਂ ਜਾ ਕੇ ਮੈਨੂੰ ਵੀ 2.5 ਸਾਲ ਹੀ ਹੌਲੇ ਹੋਏ ਆ ਮੈਂ ਹੈਗਾ ਕ੍ਰਿਸ਼ਚਨ ਬੈਥੋਂ ਪਰ ਮੈਂ ਕਹਿੰਦਾ ਮੈਂ 2.5 ਸਾਲ ਦਾ ਹੀ ਹੈਗਾ ਕ੍ਰਿਸ਼ਚਨ ਤਾਂ ਮੈਂ ਆਪਣੇ ਆਪ ਨੂੰ ਕਦੀ ਕੋਈ ਕੈਟਾਗਰੀ 'ਚ ਨਹੀਂ ਪਾਉਂਦਾ ਹੈਗਾ ਆ ਮੈਂ ਕਹਿੰਦਾ ਮੈਂ ਰੱਬ ਦਾ ਰੱਬ ਇਜ਼ ਮਾਈ ਟੀਚਰ ਯਿਸੂ ਮਸੀਹ ਦਾ ਨਾਂ ਲੈ ਕੇ ਲਓ ਤਾਂ ਬਸ ਬਹੁਤ ਹੈਗਾ ਆ ਪਰ ਹਾਂ ਸੋ ਮੈਂ ਇੱਦਾਂ ਨਹੀਂ ਹੈਗਾ ਵੀ ਜਿੱਦਾਂ ਫਰੀ ਮਾਊਸ ਆਫ ਇਨ ਪਰਟੀਕੁਲਰ ਕੈਟਾਗਰੀ ਮੈਂ ਕ੍ਰਿਸ਼ਚਨ ਹੀ ਹੁੰਦਾ ਕਹਿੰਦਾ ਹੈਗਾ ਪਰ ਬਹੁਤ ਬਰਕਤਾਂ ਮਿਲੀਆਂ ਵਾਧੂ ਹੀ ਮਿਲੀਆਂ ਹੈਗੀਆਂ ਪਰ ਜਦੋਂ ਪ੍ਰੋਪਰ ਕ੍ਰਿਸ਼ਚਨ ਮੈਂ ਕਹਿ ਲਓ ਹੁਣ ਮੈਨੂੰ ਬਣਿਆ ਹੈਗਾ ਜਦੋਂ ਮੈਨੂੰ ਅਹਿਮੀਅਤ ਪਤਾ ਲੱਗੀ ਹੈਗੀ ਆ ਵੀ ਰੱਬ ਨੇ ਮੇਰੇ ਲਈ ਕੀ ਕੀਤਾ ਅਤੇ ਮੇਰੀ ਦੁਆਵਾਂ ਸੁਣੀਆਂ ਆ ਰੱਬ ਮੇਰੇ ਲਈ ਸਾਰਾ ਕੁਛ ਕਰਦਾ ਮੇਰੀ ਰੱਬ ਦੁਆ ਸੁਣਦਾ ਵੀ ਆਨਸਰ ਵੀ ਦਿੰਦਾ ਹੈਗਾ ਇਹ ਹੌਲੀ ਹੌਲੀ ਪਤਾ ਲੱਗਣ ਵੀ ਡਿਆ ਹੈਗਾ ਆ ਤਾਂ ਪਤਾ ਲੱਗ ਵੀ ਗਿਆ ਹੈਗਾ ਆ ਸੋ ਬਿਗ ਜਰਨੀ ਲੌਂਗ ਜਰਨੀ ਖੁਦਾਵੰਦ ਯਿਸੂ ਮਸੀਹ ਜਿੰਦਾ ਆ ਆਮੇਨ ਯੂ ਵੁੱਡ ਅਗਰੀ ਐਬਸੋਲੂਟਲੀ ਹੀ ਆਨਸਰਸ ਪ੍ਰੇਅਰਸ ਆਮੇਨ ਪੂਰੀ ਕੱਲੀ ਕੱਲੀ ਤੁਹਾਡੀ ਦੁਆ ਪੂਰੀ ਕੀਤੀ ਹੈਗੀ ਆਮੇਨ ਕਿਸੇ ਬੰਦੇ ਨੇ ਤੁਹਾਨੂੰ ਫੋਰਸ ਨਹੀਂ ਕੀਤਾ ਕਰ ਵੀ ਨਹੀਂ ਸਕਦਾ ਕੋਈ ਮੈਨੂੰ ਐਬਸੋਲੂਟਲੀ ਸੋ ਇਨ ਅਦਰ ਵਰਡਸ ਜਦੋਂ ਖੁਦਾਵੰਦ ਯਿਸੂ ਮਸੀਹ ਨੇ ਤੁਹਾਡੇ ਉੱਤੇ ਆਪਣਾ ਹੱਥ ਰੱਖਿਆ ਹੈਗਾ ਤੁਹਾਡੀਆਂ ਅੱਖਾਂ ਖੁੱਲ੍ਹ ਗਈਆਂ ਠੀਕ ਆਮ ਹੱਥ ਰੱਬ ਦਾ ਹਮੇਸ਼ਾ ਮੇਰੇ ਉੱਤੇ ਸੀਗਾ ਮੈਂ ਪੂਰੀ ਉਮਰ ਮੇਰੀ ਪੂਰੀ ਬਲੈਸਿੰਗਸ ਹੈਗੀ ਆ ਪਰ ਇਹ ਹੁਣ ਇਹ ਨਹੀਂ ਹੁੰਦਾ ਵੀ ਰੱਬ ਨੇ ਹੱਥ ਮੇਰੇ ਤੋਂ ਹਟਾਇਆ ਰੱਬ ਦਾ ਹੱਥ ਹਮੇਸ਼ਾ ਉੱਤੇ ਮੇਰੇ ਉੱਤੇ ਰਿਹਾ ਹੈਗਾ ਮੇਰੇ ਪੂਰੀ ਪਰਿਵਾਰ 'ਤੇ ਰਿਹਾ ਪਰ ਮੈਂ ਅਪਣਾਇਆ 2.5 ਸਾਲ ਪਿੱਛੇ ਇਹ ਹੁੰਦਾ ਫਰਕ ਜਦੋਂ ਪਤਾ ਲੱਗ ਜਾਂਦਾ ਨਾ ਜਦੋਂ ਮੈਂ ਤੁਹਾਨੂੰ ਗਿਫਟ ਦਊਂ ਚਲੋ ਲੈਟਸ ਪੁੱਟ ਇਟ ਤੇਰੀਆਂ ਅੱਖਾਂ ਖੁੱਲ੍ਹ ਗਈਆਂ ਖੁੱਲ੍ਹ ਗਈਆਂ ਤੁਹਾਡਾ ਦਿਲ ਤਾਂ ਤਬਦੀਲ ਹੋ ਗਿਆ ਆਮੇਨ ਯੈਸ ਤਾਂ ਉਹਨੇ ਆਪਣਾ ਹੱਥ ਰੱਖ ਕੇ ਤੁਹਾਨੂੰ ਬਲੈਸ ਵੀ ਕਰ ਦਿੱਤਾ ਵਾਧੂ ਪ੍ਰੇਜ਼ ਗੋਡ ਬਹੁਤ ਅੱਛੀ ਗੱਲ ਫਿਰ ਇਹ ਨਵੀਂ ਜਿਹੜੀ ਜ਼ਿੰਦਗੀ ਆਈ ਤੁਹਾਡੇ ਵਿੱਚ ਹਾਂਜੀ ਤਾਂ ਜੇ ਹੁਣ ਤੁਹਾਨੂੰ ਮੈਂ ਪੁੱਛਾਂ ਵੀ ਇਹਦਾ ਡਿਫਰੈਂਸ ਤਾਂ ਪੁਰਾਣੀ ਜ਼ਿੰਦਗੀ ਦਾ ਡਿਫਰੈਂਸ ਤਾਂ ਉਹ ਕੀ ਹੋਏਗਾ ਜ਼ਮੀਨ ਆਸਮਾਨ ਦਾ ਮੈਂ ਕਹੂੰਗਾ ਕਿਉਂਕਿ ਮੈਨੂੰ ਖੁਦ ਪਤਾ ਹੈਗਾ ਮੈਂ ਇੱਦਾਂ ਨਹੀਂ ਹੁੰਦਾ ਵੀ ਲੋਕ ਪਤਾ ਕਰਨ ਦੇਖਣ ਮੇਰੇ 'ਚ ਫਰਕ ਮੇਰੇ 'ਚ ਹੁੰਦਾ ਸੀਗਾ ਮੈਂ ਖਿਜਰੂ ਬੜਾ ਹੁੰਦਾ ਸੀਗਾ ਬੋਲ ਪੈਣਾ ਗੁੱਸੇ ਵਾਲਾ ਇੱਦਾਂ ਹੁੰਦਾ ਸੀਗਾ ਰੋਡ ਰਾਈਜ ਇੰਸੀਡੈਂਟਸ ਮੇਰੇ ਹੋ ਜਾਂਦੇ ਸੀਗੇ ਬੁਰੀਆਂ ਆਦਤਾਂ ਸੀਗੀਆਂ ਜਿੱਦਾਂ ਇੱਦਾਂ ਦੀਆਂ ਪਰ ਇੱਦਾਂ ਨਹੀਂ ਮੈਂ ਸਾਰਿਆਂ ਨਾਲ ਹੀ ਲੜਦਾ ਹੁੰਦਾ ਸੀਗਾ ਮਿੱਠਾ ਵੀ ਸੀਗਾ ਪਰ ਇੱਦਾਂ ਨਹੀਂ ਪਰ ਜਦੋਂ ਖਿੱਚ ਜਾਣਾ ਬੜੀ ਜਲਦੀ ਜਦੋਂ ਗੁੱਸਾ ਬੜੀ ਜਲਦੀ ਆ ਜਾਣਾ ਹੁੰਦਾ ਸੀਗਾ ਫਿਰ ਆਪੇ ਰੱਬ ਨੇ ਬਦਲਾਵ ਕੀਤਾ ਮੇਰੇ 'ਚ ਹੁਣ ਮੈਂ ਹੈ ਨਾ ਕਿ ਆਮ ਫਿਲਡ ਵਿਦ ਲਵ ਟੂਵਰਡਸ ਪੀਪਲ ਮੈਂ ਜਿੱਦਾਂ ਕੋਈ ਗਰੀਬ ਬੰਦੇ ਨੂੰ ਦੇਖੋ ਨਾ ਪਹਿਲਾਂ ਲੰਘ ਜਾਣਾ ਦੇਖਣਾ ਹੈਗਾ ਆ ਗੈਟ ਅ ਜੋਬ ਇੱਦਾਂ ਸੋਚਣਾ ਵਿਚਾਰ ਮੇਰੇ ਇੱਦਾਂ ਦੀ ਸੋਚ ਬਦਲਦਾ ਨਹੀਂ ਸੀਗਾ ਜਿੱਦਾਂ ਗਰੀਬ ਬਾਰੇ ਨਹੀਂ ਸੋਚਣਾ ਕਿਸੇ ਮਾੜਾ ਬੰਦਾ ਹੈਗਾ ਹੁਣ ਮੈਂ ਦੇਖਦਾ ਹੈਗਾ ਮੇਰੇ ਰੱਬ ਦੀ ਇਮੇਜ ਵਿੱਚ ਬੰਦਾ ਬਣਿਆ ਹੈਗਾ ਸੋ ਹੁਣ ਮੇਰੀ ਹੈ ਨਾ ਕਿ ਜ਼ਮੀਨ ਆਸਮਾਨ ਦੀ ਹੈਗੀ ਆ ਫਰਕ ਮੇਰੇ 'ਚ ਖੁਦ ਮੈਨੂੰ ਲੱਗਦਾ ਵੁੱਡ ਯੂ ਅਗਰੀ ਕਿ ਬੋਬ ਵਰਗੇ ਪੁਰਾਣੇ ਬੰਦੇ ਬਹੁਤ ਇੱਥੇ ਫਿਰਦੇ ਦੁਨੀਆਂ ਦੇ ਵਿੱਚ ਵਾਧੂ ਹੀ ਹੋਣੇ ਆ ਸ਼ਾਇਦ ਬਹੁਤ ਹੋਣੇ ਹੈਗੇ ਆ ਸੋ ਦਾ ਹਾਰਵੈਸਟ ਇਜ਼ ਰਾਈਪ ਹਾਰਵੈਸਟ ਤਾਂ ਯੈ ਦੇਰ ਇਜ਼ ਅ ਟਾਈਮ ਐਬਸੋਲੂਟਲੀ ਦਿਸ ਇਜ਼ ਦਾ ਟਾਈਮ ਸੋ ਵਾਂਟਸ ਜਦੋਂ ਤੁਹਾਨੂੰ ਪਤਾ ਲੱਗ ਜਾਂਦਾ ਤੁਹਾਡਾ ਵਚਨ ਬਾਰੇ ਤੁਹਾਨੂੰ ਫਿਰ ਥੋੜ੍ਹਾ ਤਿਆਰੀ ਹੋਣੀ ਚਾਹੀਦੀ ਹੈਗੀ ਆ ਜੇ ਕੋਈ ਤੁਹਾਨੂੰ ਸਵਾਲ ਪੁੱਛੇ ਤੁਸੀਂ ਤਿਆਰ ਮਿਠਾਸ ਦੇ ਨਾਲ ਪਿਆਰ ਦੇ ਨਾਲ ਉਹਨਾਂ ਨੂੰ ਆਪਣਾ ਦੱਸ ਸਕਦੇ ਆਪਣੀ ਖੁਦ ਟੈਸਟ ਬਣੀ ਬਣਾਓ ਸੋ ਦੈਟ ਇਜ਼ ਦਾ ਬੈਸਟ ਵੇ ਟੂ ਰਾਈਪ ਟੂ ਹਾਰਵੈਸਟ ਪੀਪਲ ਸੋ ਲੋਕ ਸੁਣਨ ਤਾਂ ਜੇ ਚੰਗਾ ਲੱਗਦਾ ਉਹਨਾਂ ਨੂੰ ਤਾਂ ਫਿਰ ਇਫ ਦੇ ਵਾਂਟ ਟੂ ਸੇ ਟੂ ਜਨ ਯੂ ਹੈਵ ਟੂ ਗੋ ਔਨ ਯੂਰ ਓਨ ਜਰਨੀ ਦੋ ਬਬ ਵਾਟ ਯੂ ਥਿੰਕ ਗੋਡ ਹੈਜ਼ ਕਾਲਡ ਯੂ ਟੂ ਇਵੈਂਜੇਲਾਈਜ਼ ਦਿਸ ਵਰਲਡ ਕਿਉਂ ਵਾਈ ਬਬ ਵਾਈ ਮੀ ਆਈ ਯੂ ਨੋ ਬਾਈਬਲ 'ਚ ਲਿਖਿਆ ਹੋਇਆ ਹੈਗਾ ਆ ਵੀ ਮੈਂ ਸਾਰਿਆਂ ਨਾਲ ਨੀਚਿਆਂ ਨੂੰ ਔਰ ਮੇਕ ਦਾ ਫੂਲਿਸ਼ to be the wise and the wise to be the foolish I'm happy to be a foolish person or don't say you know I'm not menu hon pata lagya meri akhan khuliyan that's what the wisdom is it's not that I know everything if God has called you who can be against you amen absolutely so I happily sow the seed now
You know, that's then I'm forced to do it. God may compel me not to do it, but that's my favorite topic. Hun young aadmi tusi ho ke, can you categorically, as we upon there's going to be hundreds and thousands of people watching this program, can you categorically say that miracles, blessings, new lives are still happening here? Every day. I'm a good testimony. Mainly we marriage ਜਦੋਂ ਨਾ ਕਿ ਮੇਰੇ ਰੱਬ ਨੇ ਮੈਨੂੰ ਅਪਣਾਇਆ ਮੈਨੂੰ ਵੀ ਹੋਲੀ ਸਪਿਰਿਟ ਨਾਲ ਬਲੈਸ ਕੀਤਾ ਹੈਗਾ ਆ ਮੈਂ ਪ੍ਰੋਫੈਸੀਜ਼ ਖੁਦ ਦੇਖੀਆਂ ਹੈਗੀਆਂ ਲੋਕਾਂ ਦੀਆਂ ਮੈਂ ਆਪਣੀਆਂ 'ਚ ਜਿੱਦਾਂ ਮੇਰਾ ਰੱਬ ਮੇਰੇ ਨਾਲ ਗੱਲ ਕਰਦਾ ਵਚਨ ਇਜ਼ ਦਾ ਬੈਸਟ ਥਿੰਗ ਦ ਬਾਈਬਲ ਮੈਂ ਜਦੋਂ ਦੁਆ ਮੰਗਦਾ ਹੈਗਾ ਆ ਮੇਰੇ ਕੋਲ ਜੇ ਕੋਈ ਸਵਾਲ ਹੈਗਾ ਆ ਮੈਂ ਆਪੇ ਬਾਈਬਲ ਇੱਦਾਂ ਖੋਲਦਾ ਤਾਂ ਸਵਾਲ ਲਿਖਿਆ ਹੁੰਦਾ ਹੈਗਾ ਆ ਜੋ ਤੁਸੀਂ ਵਚਨ ਪੜ੍ਹਦੇ ਆ ਟੇਕ ਇਟ ਫੋਰ ਯੋਰਸੈਲਫ ਜੇ ਮੈਂ ਰੱਬ ਨੂੰ ਸਵਾਲ ਪੁੱਛੂੰ ਵੀ ਰੱਬ ਆਹ ਠੀਕ ਹੈਗਾ ਆ ਰੱਬ ਨੇ ਉੱਥੇ ਮੈਨੂੰ ਜਵਾਬ ਦੇਣਾ ਹੈਗਾ ਮੇਰੀ ਵਾਈਫ ਦਾ ਤਾਂ ਜ਼ਿਆਦਾ ਤਾਂ ਉਹ ਦੋਨੋਂ ਇਸੇ ਇੱਕੋ ਹੀ ਕਰਦੇ ਹੈਗੇ ਉਹਦੇ ਕੋਲ ਹਿੰਦੀ ਬਾਈਬਲ ਹੈ ਮੇਰੇ ਕੋਲ ਇੰਗਲਿਸ਼ ਹੈਗੀ ਆ ਤਾਂ ਕਈ ਵਾਰੀ ਤਾਂ ਅਸੀਂ ਇੱਕੋ ਪੇਜ 'ਤੇ ਖੋਲ੍ਹਿਆ ਹੈਗਾ ਆ ਵੱਖਰੀਆਂ ਵੱਖਰੀਆਂ ਬਾਈਬਲ 'ਚ ਬਾਈਬਲ 'ਚ 1000 ਪੇਜ ਤੋਂ ਉੱਪਰ ਆ ਪਤਲੇ ਪੇਜ ਹੁੰਦੇ ਹੈਗੇ ਆ ਤਾਂ ਖੋਲ੍ਹਣਾ ਤੁਹਾਡੇ ਕੋਲ ਚਾਂਸ ਨਾਲ ਵੀ ਨਹੀਂ ਹੁੰਦਾ ਹੈਗਾ ਆ ਆਈ ਡੋਂਟ ਬਲੀਵ ਇਨ ਕੋਇਨਸੀਡੈਂਸ ਮੈਂ ਹਮੇਸ਼ਾ ਕਹਿੰਦਾ ਤਾਂ ਗੋਡ ਇੰਸੀਡੈਂਟਸ ਹੈਗਾ ਆ ਮਿਰਕਲਸ ਮੇਰੇ ਨਾਲ ਬਹੁਤ ਇੱਦਾਂ ਦੀਆਂ ਹੋਈਆਂ ਮੈਂ ਪ੍ਰੋਫੈਸੀਜ਼ ਦੇਖੀਆਂ ਲੋਕਾਂ ਦੀਆਂ ਤਾਂ ਲੋਕਾਂ ਦੀਆਂ ਸ਼ਕਲਾਂ ਦੇਖੀਆਂ ਹੈਰਾਨ ਹੈਗੀਆਂ ਮੇਰੇ ਨਾਲ ਰੱਬ ਨੇ ਮੇਰੀ ਹਮੇਸ਼ਾ ਦੁਆ ਕਬੂਲ ਕੀਤੀ ਹੈਗੀ ਹੈ ਤਾਂ ਮੈਨੂੰ ਬਹੁਤ ਵਾਧੂ ਹੀ ਬਰਕਤਾਂ ਦਿੱਤੀਆਂ ਹੈਗੀਆਂ ਅੱਜ ਆਹ ਵੀ ਬਰਕਤ ਹੈਗੀ ਆ ਸ਼ੇਅਰਿੰਗ ਇਟ ਗੋਡਸ ਵਰਡ ਸਮਝਣਾ ਹੁੰਦਾ ਆ ਬਸ ਡਸ ਹੀ ਪ੍ਰੋਵਾਈਡ ਆਲ ਯੂਰ ਨੀਡਸ ਅਬਵ ਬਿਯੋਂਡ ਐਂਡ ਅਬਵ ਆਈ ਐਮ ਸੋ ਬਲੈਸਡ ਆਈਵ ਗੋਟ ਅ ਵੰਡਰਫੁਲ ਫੈਮਿਲੀ ਆਈਵ ਗੋਟ ਦ ਹੈਲਥ ਆਈਵ ਗੋਟ ਦ ਹੈਪੀਨੈਸ ਯੂ ਨੋ ਵੀਵ ਗੋਟ ਯੂਨਿਟੀ ਲਵ ਦੋਜ਼ ਆਰ ਦ ਮੋਸਟ ਇੰਪੋਰਟੈਂਟ ਥਿੰਗਸ ਕੰਮ ਵਿੱਚ ਮੈਨੂੰ ਰੱਬ ਨੇ ਬਹੁਤ ਬਰਕਤ ਦਿੱਤੀ ਹੈਗੀ ਆ ਫਰੋਮ ਅ ਵਰਕਿੰਗ ਕਲਾਸ ਹੈਂਡਸਵਰਕ ਪਰਸਨ I still say I'm a hands-worth person because that's my soul. But, you know, we have come from that working class background and we've risen, but that is God's grace. God's grace is something that's very important. It made it to me, I didn't do it. My Rabb gave me the strength, my Rabb gave me the work, my Rabb gave me the strength, and I gave me the work. It's all the strength of Rabb's strength. I just have to ਕਰਨਾ ਪੈਂਦਾ ਹੈਗਾ ਕੰਮ ਤਾਂ ਉਹ ਤਾਂ ਉਹ ਵੀ ਰੱਬ ਦੀ ਹੈਗੀ ਅਨੁਗ੍ਰਹਿ ਜਿਹੜੀ ਮੈਂ ਸਮਝਦਾ ਹੈਗਾ ਪਹਿਲਾਂ ਮੈਂ ਸੋਚਦਾ ਸੀਗਾ ਮੈਂ ਇੰਨਾ ਕਮਾ ਲਿਆ ਆ ਕੀਤਾ ਕੁਛ ਨਹੀਂ ਹੈਗਾ ਇਹ ਰੱਬ ਦੀ ਹੈਗੀ ਆ ਰੱਬ ਦੀ ਆਮਦਨ ਹੈਗੀ ਜਿਹੜੀ ਮੈਨੂੰ ਆਉਂਦਾ ਉਹਦੇ ਵਿੱਚੋਂ ਹੀ ਅਸੀਂ ਖਰਚਾ ਕੱਢਦੇ ਹੈਗੇ ਸਾਰਾ ਖੜ ਕੇ ਤਾਂ ਫਿਰ ਜੇ ਦਿੰਦੇ ਦਸਵਾਂ ਹਿੱਸਾ ਦਿੰਦੇ ਪਰ ਉਹ ਅਸੀਂ ਰੱਬ 'ਚ ਹੀ ਕੀ ਕਹਿੰਦਾ ਇਨਕਮ 'ਚੋਂ ਹੀ ਦਿੰਦੇ ਹੈਗੇ ਇਟਸ ਨੋਟ ਮਾਈਨ ਬਬ ਇਹ ਵੀ ਲਿਖਿਆ ਹੈ ਕਿ ਵੰਸ ਯੂ ਐਕਸੈਪਟ ਹਿਮ ਜਦੋਂ ਤੁਸੀਂ ਉਹਨੂੰ ਅਪਣਾ ਲੈਂਦੇ ਹੈਗੇ ਆ ਇਹਦਾ ਮਤਲਬ ਨਹੀਂ ਦੁੱਖ ਬਿਮਾਰੀ ਤਕਲੀਫ ਗਮ ਬੋਝ ਨਹੀਂ ਆਉਣਗੇ ਆਉਣਗੇ ਆਉਂਦੇ ਆ ਤਾਂ ਪਰ ਕਹਿੰਦਾ ਮੈਂ ਤੁਹਾਡਾ ਸਾਥ ਨਹੀਂ ਚਾਹੁੰਦਾ ਤੂੰ ਬਿਮਾਰ ਹੋ ਗਿਆ ਸੀ ਕੀ ਹੋਇਆ ਮੇਰੇ ਮੇਰੀ ਹੈ ਨਾ ਕਿ AF ਹੁੰਦੀ ਹੈਗੀ ਉਹਨੂੰ ਕਹਿੰਦੇ ਯੋ ਹਾਰਟ ਰੇਟ ਗੋਜ਼ ਆਊਟ ਆਫ ਰਿਦਮ ਤਾਂ ਮੇਰੀ ਹੋ ਗਈ ਸੀਗੀ ਸਾਥ ਉੱਪਰ ਤਾਂ ਉਹ ਵੀ ਐਕਚੁਲੀ ਦੈਟਸ ਅ ਬਲੈਸਿੰਗ ਮੈਨੂੰ ਜਦੋਂ ਮੈਂ ਦੇਖੂ ਨਾ ਬਾਈਬਲ 'ਚ ਲਿਖਿਆ ਹੈ ਥਰੂ ਪਰਸੀਵੀਅਰੈਂਸ ਤੇਰਾ ਯੋਰ ਫੇਥ ਵਿਲ ਗਰੋ ਸਟਰੋਂਗਰ ਜੇ ਰੱਬ ਕਦੀ ਜੇ ਡਿਸਿਪਲਿਨ ਕਰਦਾ ਨਾ ਆਪਣੇ ਬੱਚਿਆਂ ਨੂੰ ਕਰਦਾ ਹੀ ਆ ਜੇ ਮੇਰਾ ਜਿਹੜਾ ਕਿ ਮੈਂ ਕੰਮ ਤੋਂ ਆਉਂਦਾ ਤਾਂ ਮੈਂ ਦੁਆ ਮੰਗਦਾ ਆ ਤਾਂ ਜੇ ਇੱਕ ਦੋ ਵਾਰੀ ਮੈਂ ਸੋਚ ਰਹਿਣ ਦਿੰਦਾ ਜੇ ਆ ਟੀ ਵੀ ਦੇਖ ਲੈਂਦੇ ਹੈਗੇ ਰੱਬ ਨੇ ਕੁਛ ਨਹੀਂ ਕਹਿਣਾ ਹੈਗਾ ਮੈਨੂੰ ਪਰ ਟਾਈਮ ਕੱਢਣਾ ਚਾਹੀਦਾ ਹੈਗਾ ਰੱਬ ਨੂੰ ਤਾਂ ਜੇ ਰੱਬ ਨੇ ਮੈਨੂੰ ਇੰਨਾ ਕੁਛ ਦਿੱਤਾ ਮੈਂ ਕਹਿੰਦਾ ਆ ਤਾਂ ਦਿੱਤਾ ਹੈਗਾ ਆ ਤਾਂ ਜੇ ਮੈਂ ਜਰਾ ਇੱਧਰ ਨੂੰ ਹੋ ਜਾਊਂ ਤਾਂ ਰੱਬ ਨੇ ਫਿਰ ਪੇ ਆ ਮੇਰਾ ਬਾਪ ਆ ਮੇਰਾ ਮਹਾਨ ਪਿਤਾ ਪਰਮੇਸ਼ੁਰ ਆ ਮੇਰਾ ਤਾਂ ਆਪਣੇ ਪੁੱਤ ਨੂੰ ਜੇ ਡਿਸਿਪਲਿਨ ਕਰਦਾ ਹੈਗਾ ਦੈਟਸ ਅ ਬਲੈਸਿੰਗ ਫਰੋਮ ਮੀ ਸੋ ਡਿਸਿਪਲਿਨ ਮੈਂ ਥੋੜ੍ਹੀ ਦੇਰ ਹੋਇਆ ਸੀਗਾ ਪਰ ਮੈਨੂੰ ਰੱਬ ਨੇ ਆਪੇ ਠੀਕ ਕੀਤਾ ਮੈਡੀਸਨ ਨੇ ਨਹੀਂ ਮੈਨੂੰ ਠੀਕ ਕੀਤਾ ਤਾਂ ਆਪੇ ਹੁਣ ਮੈਂ ਵਿਦ ਗ੍ਰੇਸ ਆਫ ਗੋਡ ਆਮ ਫਿਟ ਐਂਡ ਹੈਲਥੀ ਬਟ ਦੈਟਸ ਗੋਡਸ ਗ੍ਰੇਸ ਸੋ ਦੈਟ ਵਾਸ ਅ ਵੰਡਰਫੁਲ ਬਲੈਸਿੰਗ ਇਨ ਅ ਵਾਈ ਇਟ ਰੀਅਲੀ ਵਾਸ ਕਿਉਂਕਿ ਉਦੋਂ ਫਿਰ ਮੇਰਾ ਕਿ ਜਿਹੜਾ ਕ੍ਰਿਸਚਨ ਹੈਗਾ ਧਿਆਨ ਇੰਨਾ ਨਹੀਂ ਸੀਗਾ ਹੁਣ ਮੇਰਾ ਧਿਆਨ ਜ਼ਿਆਦਾ ਆ ਹਾਲੇ ਵੀ ਵਾਧੂ ਹੋ ਸਕਦਾ ਆ ਇੰਨਾ ਨਹੀਂ ਜਿੱਦਾਂ ਮੇਰਾ ਪੂਰਾ ਟਾਈਮ ਮੈਂ ਹੈਪਲੀ ਆ ਵੁੱਡ ਗਿਵ ਬਟ ਟਾਈਮ ਦੇਣਾ ਬਹੁਤ ਜ਼ਰੂਰੀ ਹੈਗੀ ਆ ਤਾਂ ਕਈ ਵਾਰੀ ਮੈਂ ਨਹੀਂ ਦਿੰਦਾ ਹੈਗਾ ਤਾਂ ਫਿਰ ਮੇਰਾ ਰੱਬ ਕਹਿੰਦਾ ਆ ਆ ਜਾ ਪੁੱਤਰਾ ਲਾਈਨ 'ਤੇ ਆਦਾ ਸੋ ਦਿਸ ਪਲੈਂਟੀ ਆਫ ਵਰਕ ਟੂ ਡੂ ਆਮੇਨ ਬਹੁਤ ਵਾਧੂ ਹੀ ਹੈਗਾ ਯੂ ਗੋਟ ਟੂ ਗੋ ਵਿਨ ਦ ਵਰਲਡ ਆਮੇਨ ਟੈਲ ਦਮ ਅਬਾਊਟ ਜੀਸਸ ਆਈ ਡੂ ਆਈ ਯੂ ਨੋ ਮੈਂ ਕਮ ਤੇ ਹੈਗਾ ਆਈਵ ਗਾਟ ਮਾਈ ਓਨ ਲਿਟਲ ਕਲੀਨਿਕ ਤਾਂ ਮੈਂ ਜਦੋਂ ਮੇਰੇ ਗਾਹਕ ਆਉਂਦੇ ਹੈਗੇ ਵੀ ਗੈਟ ਟਾਕਿੰਗ ਅਬਾਊਟ ਗੋਡ ਸੋ ਵੈਨ ਪੀਪਲ ਸੇ ਲਾਈਕ ਯੂ ਨੋ ਦ ਪ੍ਰੋਫੈਸਰ ਅਬਾਊਟ ਪ੍ਰੀਚਿੰਗ ਆਈ ਪ੍ਰੀਚ ਐਟ ਵਰਕ ਯੂ ਡੋਨਟ ਹੈਵ ਟੂ ਸਟੈਂਡ ਇਨ ਅ ਲੈਕਚਰ ਐਂਡ ਪ੍ਰੀਚ ਮੈਂ ਕੰਮ 'ਤੇ ਆਪਣੀ ਟੈਸਟੀਮੋਨੀ ਦੱਸਦਾ ਹੁੰਦਾ ਵੀ ਮੈਨੂੰ ਆਹ ਮਿਲਿਆ ਜੇ ਕੋਈ ਕਹਿੰਦਾ ਹੁੰਦਾ ਦੁਆ ਮੰਗੋ ਮੈਂ ਕਹਿੰਦਾ ਦੁਆ ਮੰਗੋ ਪਰ ਵਚਨ ਪੜ੍ਹ ਤਾਂ ਦੁਆ 'ਚ ਲਿਖਿਆ ਵੀ ਮੇਰਾ ਨਾਂ ਲੈ ਕੇ ਮੰਗ ਯਸੂ ਮਸੀਹ ਦਾ ਨਾਂ ਲੈ ਕੇ ਮੰਗ ਮੇਰੇ ਪੁੱਤਰ ਦਾ ਨਾਂ ਲੈ ਕੇ ਮੰਗ ਤਾਂ ਤੈਨੂੰ ਮਿਲੂੰਗਾ ਸੋ ਇਹ ਸਾਰਾ ਕੁਛ ਆਪਣੀ ਬਾਈਬਲ 'ਚ ਇੰਨਾ ਕੁਛ ਲਿਖਿਆ ਹੋਇਆ ਨਾ
ਪੜ੍ਹਨਾ ਤਾਂ ਸਮਝਣੀ ਇਹ ਆਪਣੇ 'ਤੇ ਹੈਗਾ ਆ, ਚਾਹਤ ਹੋਣੀ ਚਾਹੀਦੀ, ਹੰਗਰ ਹੋਣਾ ਚਾਹੀਦਾ ਹੈਗਾ ਆ, ਉਹ ਰੱਬ ਨੇ ਪਾਉਂਦਾ ਹੈਗਾ, ਰੱਬ ਦੀ ਅਨੁਗ੍ਰਹਿ ਹੈ ਕਿ ਮੇਰੇ 'ਤੇ ਤਾਂ ਹੁਣ ਮੇਰੇ ਕੋਲ ਹੈਗਾ ਆ ਹੰਗਰ, ਆਈ ਲਾਈਕ ਟੂ ਆਨਸਰ ਕੁਐਸਚਨਸ, ਆਈ ਐਮ ਕੌਨਫੀਡੈਂਟ ਇਨ ਮਾਈ ਫੇਥ, ਪਰ ਮਿਠਾਸ ਦਾ ਪਿਆਰ ਨਾਲ। ਆਮੇਨ। ਇਸ ਵੇਲੇ ਬਹੁਤ ਸਾਰੇ ਭੈਣ ਭਰਾ ਜੁੜੇ ਹੋਏ ਹੈਗੇ ਆ, ਐਂਡ ਯੂ ਹੈਵ ਅ ਪਲੈਟਫਾਰਮ ਹੇਅਰ, ਤੁਸੀਂ ਬੈਠੇ ਹੈਗੇ, ਅਤੇ ਮੈਂ ਚਾਹੁੰਦਾ ਹੈਗਾ ਕਿ ਬੋਬ ਜੀ ਤੁਸੀਂ ਜ਼ਰੂਰ ਕੁਛ ਨਾ ਕੁਛ ਸ਼ੇਅਰ ਕਰੋ ਕਿ ਜਿੰਨੇ ਵੀ ਨੌਜਵਾਨ ਇਸ ਵੇਲੇ ਸੁਣ ਰਹੇ ਹੈਗੇ, ਨੌਜਵਾਨ ਵੀ, ਬਜ਼ੁਰਗ ਵੀ, ਭੈਣ ਭਰਾ ਵੀ, ਜਿੰਨੇ ਵੀ ਹੈਗੇ, ਕਿ ਉਹਨਾਂ ਨੂੰ ਇਨਕਰੇਜਮੈਂਟ ਮਿਲੇ ਕਿ ਵਾਕਿਆ ਵਿੱਚ ਖੁਦਾ ਯਿਸੂ ਮਸੀਹ ਜਿੰਦਾ ਖੁਦਾ ਹੈ, ਕਿ ਤੁਹਾਡੀ ਜ਼ਿੰਦਗੀ ਤਬਦੀਲ ਕਰ ਸਕਦਾ ਤਾਂ ਉਹਨਾਂ ਦੀ ਵੀ ਕਰ ਸਕਦਾ। ਆਮੇਨ। ਮੈਂ ਇਹ ਕਹੂੰਗਾ ਪਹਿਲਾਂ ਕਿ ਰੱਬ ਨੂੰ ਟਾਈਮ ਕੱਢੋ, ਇਹ ਨਾ ਸੋਚੋ ਵੀ ਇਹ ਮੇਰੀ ਜ਼ਿੰਦਗੀ ਹੈਗੀ, ਮੈਂ ਆਪਣੇ ਤਰ੍ਹਾਂ ਹੀ ਜਿੱਦਾਂ ਮੈਂ ਚਲਾਉਣੀ ਹੈਗੀ ਆ, ਜੋ ਮੈਂ ਕਰਨਾ ਹੈਗਾ ਮੈਂ ਕਰਨਾ ਹੈਗਾ ਆ, ਇਹ ਨਾ ਸਮਝੋ ਦਿਸ ਬਿਗ ਕੁਐਸਚਨਸ, ਆਪਾਂ ਆਏ ਕਦ ਲਈ ਇਸ ਦੁਨੀਆਂ 'ਚ ਹੈਗੇ, ਆਪਾਂ ਥੋੜ੍ਹੇ ਟਾਈਮ ਲਈ ਹੈਗੇ ਇਸ ਦੁਨੀਆਂ 'ਚ, ਪਰ ਇੱਦਾਂ ਨਹੀਂ ਵੀ ਆਪਣਾ ਛੋਟਾ ਘਰ ਬਣਾਉਣਾ, ਗੱਡੀ ਲੈਣਾ, ਕੰਮ ਲੈਣਾ, ਪੈਸੇ ਕਮਾਉਣੇ, ਹੋਲੀਡੇ ਜਾਣਾ, ਦਿਸ ਅ ਡੀਪ ਮੀਨਿੰਗ ਟੂ ਲਾਈਫ, ਆਸਕ ਦ ਕੁਐਸਚਨਸ, ਪਤਾ ਕਰੋ ਵੀ ਕਦ ਲਈ ਹੈਗੇ ਇਸ ਆਪਾਂ ਧਰਤੀ 'ਤੇ, ਕਾਰਨ ਕਾਹਦਾ ਹੈਗਾ ਆ, ਜਦੋਂ ਆਪਾਂ ਨੂੰ ਉਹ ਕਾਰਨ ਦਾ ਪਤਾ ਲੱਗ ਜਾਵੇ ਹੈਗਾ, ਫਿਰ ਉਹਦੀ ਅਹਿਮੀਅਤ ਸਮਝੋ, ਜੇ ਮੈਂ ਕਹਿੰਦਾ ਮੈਂ ਬਲੈਸਡ ਹੈਗਾ ਤਾਂ ਮੈਂ ਹੈਗਾ ਬਲੈਸਡ ਆ, ਇੱਕ ਚੀਜ਼ ਹੀ ਮੈਂ ਕਰ ਸਕਦਾ ਆਪਣੇ ਰੱਬ ਨੂੰ, ਮੈਂ ਸ਼ੁਕਰੀਆ ਕਰ ਸਕਦਾ ਹੈਗਾ ਆ, ਰੈਕਗਨਾਈਜ਼ ਮਾਈ ਗਾਡ, ਯਿਸੂ ਮਸੀਹ ਹੈਗਾ, ਹੀ ਡਾਈਡ ਫੋਰ ਮੀ, ਹੀ ਰੋਜ਼ ਫੋਰ ਮੀ, ਮੇਰੇ ਪਾਪਾਂ ਲਈ ਉਹ ਹੀ ਡਾਈਡ ਐਂਡ ਹੀ ਇਜ਼ ਮਾਈ ਸੈਲਵੇਸ਼ਨ, ਮੈਂ ਹਮੇਸ਼ਾ ਕਹਿੰਦਾ ਹੁੰਦਾ ਮੇਰਾ ਰੱਬ ਆ, ਪਤਾ ਮੈਨੂੰ ਸਾਰਿਆਂ ਦਾ ਰੱਬ ਹੈਗਾ ਆ, ਪਰ ਮੈਂ ਆਪਣੇ ਲਫ਼ਜ਼ ਨਾਲ ਖੁਦ ਆਪਣੀ ਜ਼ਬਾਨ ਨਾਲ ਕਹਿੰਦਾ ਹੁੰਦਾ ਮੇਰੇ ਲੱਭ ਰਹੇ ਮੇਰਾ ਰੱਬ ਆ, ਤਾਂ ਮੈਂ ਚਾਹੁੰਦਾ ਵੀ ਸਾਰੇ ਕਹਿਣ ਰੱਬ ਨੂੰ, ਸਾਰੇ ਹਰ ਇੱਕ ਬੰਦੇ ਦੀ ਆਵਾਜ਼ ਸੁਣੇ ਵੀ ਕਹਿਣ ਦੇ ਮੇਰੇ, ਫਕਰ ਨਾ ਕਵੇ ਵੀ ਮੇਰਾ ਰੱਬ ਹੈਗਾ ਆ, ਪਰ ਟਾਈਮ ਕੱਢੋ, ਟਾਈਮ ਕੱਢਣਾ ਨਾ ਕਿ ਬਹੁਤ ਹੈਗਾ, ਆਪਾਂ ਪੈਸਾ ਕੱਢ ਸਕਦੇ ਹੈਗੇ, ਡੋਨੇਸ਼ਨ ਦੇ ਸਕਦੇ ਹੈਗੇ ਆ, ਪਰ ਇਹਨਾਂ ਆਪਾਂ ਰੱਬ ਨਾਲ ਰਿਲੇਸ਼ਨਸ਼ਿਪ ਨਹੀਂ ਬਣਾਉਂਦੇ ਹੈਗੇ ਆ, ਵਚਨ ਪੜ੍ਹੋ, ਮੇਕ ਰਿਲੇਸ਼ਨਸ਼ਿਪ ਵਿਦ ਯੂਰ ਗੋਡ, ਜਿੱਦਾਂ ਤੁਹਾਡੇ ਕੋਲ ਫੈਮਿਲੀ ਨਾਲ ਤੁਸੀਂ ਬਣਾਉਂਦੇ ਆ, ਐਂਡ ਯੂ ਬੀ ਅਬੰਡੈਂਟਲੀ ਬਲੈਸਡ, ਬਟ ਯੂ ਨੋ ਹੂ ਇਜ਼ ਪ੍ਰੋਵਾਈਡਿੰਗ ਦ ਬਲੈਸਿੰਗ, ਦੈਟਸ ਜੀਸਸ ਕ੍ਰਾਈਸਟ ਮਾਈ ਗੋਡ। ਆਮੇਨ। ਆਮੇਨ। What a wonderful thought, what a wonderful word. Mm-hmm. And I'm sure ke bahut sare aaj srote blessed honge. Amen. Ke dekh ke ke ek tarah se it was like a mine, wasn't it? Minefield. Jitan khuda ne tanu navigate karke pyar no mohabbat na itron di kad kud ke lya ke aur ek pathreli zameen de utte rakh ditta jithe tu apna ghar banaya hai. Amen. Bob, thank you very much for thank you. Being my guest, and it's been absolutely wonderful speaking to you. Thank you. Khuda tanu bahut sari barkat deve aur tade bachyan nu aur tade wife nu vi. Amen. It's a blessing. Thank you. Thank you. Bob ji ek beta, father aur husband hai, but above all khuda apne yesu masih da chela hai, a follower of Jesus Christ. Bahut acche kam karde hain aur khuda di seva karde hege. Bob now believes that he is a Christian and believes that God exists, that Jesus died on a cross, that he rose 3 days later, that he ascended into heaven, and that God is a triune being. And Bob now believes he has received the Holy Spirit into his heart and is born again. Hallelujah. That's all I have time for. Shukriya. Meherbani. Thank you for joining me. Until next time, Jai Masih Ki. Yaad rakhna, notifications or subscribe button nu on kar lena. ਅਗਲੇ ਪ੍ਰੋਗਰਾਮ ਨੂੰ ਮਿਸ ਨਹੀਂ ਕਰਨਾ। ਦੇਖਦੇ ਰਹੋ ਔਰ ਬਰਕਤ ਪਾਓ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਆਮੇਨ।